ਅਸਲਾਮ ਵਾਲੇਕਮ ਜੀ, ਮੈਂ ਤੁਹਾਡਾ ਦੋਸਤ ਆਸ ਸੁਲੇਮਾਨ, ਤੁਸੀਂ ਦੇਖ ਰਹੇ ਜਨਾਬ ਯੂਟਿਊਬ ਚੈਨਲ ਕਬੂਤਰ ਜਿੰਦ ਜਾਨ ਪਾਕਿਸਤਾਨ। ਸਾਰੇ ਦੋਸਤਾਂ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਅੱਗੇ ਦੋਸਤਾਂ ਨਾਲ ਸ਼ੇਅਰ ਕਰੋ। ਅਤੇ ਮੈਂ ਇਸ ਟਾਈਮ ਮੌਜੂਦ ਹਾਂ ਜੀ ਮੀਆਂ ਮੀਰ ਧਰਮਪੁਰੇ ਦੇ ਨਾਲ ਹੀ, ਮੀਆਂ ਮੀਰ ਦਰਬਾਰ ਦੇ ਬਿਲਕੁਲ ਦੁਆਰ ਦੇ ਨਾਲ ਕੰਧ ਲੱਗਦੀ ਹੈ। ਅਤੇ ਮੇਰਾ ਲੰਗੋਟੀ ਹੈ ਭਾ ਬਿੱਲਾ, ਬਿੱਲਾ ਬੱਟ, ਠੀਕ ਹੈ। ਅਤੇ ਯਾਰ ਦੋਸਤੋ, ਇਹ ਮੇਰਾ ਆਪਣਾ ਘਰ ਹੈ, ਤੁਹਾਨੂੰ ਪਤਾ ਹੀ, ਇੱਥੇ ਮੈਂ ਜਦੋਂ ਵੀ ਆਉਂਦਾ ਭਤੀਜਾ ਮੇਰਾ ਬਾਹਰ ਹੈ, ਉਹ ਯਾਦ ਕਰਦਾ ਰਹਿੰਦਾ ਅਤੇ ਮੈਂ ਵੀ ਆ ਜਾਂਦਾ। ਅਤੇ ਸਾਜਿਦ ਭਾਈ ਨੇ ਯਾਰ ਕਿ ਕਬੂਤਰ ਇੱਥੋਂ ਡਾਏ ਦੋਸਤੋ, ਬੜਾ ਮਜ਼ਾ ਆਇਆ ਇੱਥੇ, ਕਬੂਤਰਾਂ ਦੀ ਅੱਛੀ ਪਰਫੋਰਮੈਂਸ ਰਹੀ ਹੈ। ਔਰ ਜਿਵੇਂ ਮੈਂ ਛੱਤ ਦੇਖਣਾ ਨਾ, ਅਤੇ ਕੋਈ ਬੰਦਾ ਇੱਥੇ ਦੇਖੇ ਅਤੇ ਉਹਨੂੰ ਇਹ ਪਰਫੋਰਮੈਂਸ ਇੰਝ ਦੀ ਲੱਗੇਗੀ ਨਹੀਂ ਜਿਵੇਂ ਦੀ ਇਹਨਾਂ ਕਬੂਤਰ ਡਾ ਕੇ, ਅੱਛੇ ਕਬੂਤਰ ਡਾਏ ਨੇ, ਅੱਛੇ ਘਰਾਂ 'ਚ ਬੈਠੇ ਨੇ ਕਬੂਤਰ। ਔਰ ਬਿਲਕੁਲ ਨੀਵੀਂ ਛੱਤ ਹੈ, ਦੋ ਮੰਜ਼ਲਾ, ਅਤੇ ਬਾਕੀ ਨਾਲ ਨਾਲ ਪੰਜ ਪੰਜ ਛੇ ਛੇ ਮੰਜ਼ਲਾ ਛੱਤਾਂ ਨੇ, ਘਰ ਨੇ ਨਾਲ ਨਾਲ, ਛੱਤਾਂ ਵੀ ਉੱਚੀਆਂ ਨੇ। ਲੇਕਿਨ ਯਾਰ ਇਹਨਾਂ ਕਬੂਤਰ ਐਰਗੇ ਡਾਏ ਇੱਥੇ, ਬੜਾ ਮਜ਼ਾ ਆਇਆ, ਕਬੂਤਰ ਬੜੇ ਚੰਗੇ ਉੱਡੇ ਇੱਥੇ ਦੋਸਤੋ। ਔਰ ਫਿਰ ਹਨੇਰੇ 'ਚ ਬਣਾ ਇੱਥੇ ਬੜਾ ਮੁਸ਼ਕਲ ਕੰਮ ਹੈ, ਕਿਉਂਕਿ ਨਾਲ ਨਾਲ ਘਰ ਨੇ, ਨਾਲ ਨਾਲ ਛੱਤਾਂ ਨੇ, ਅਤੇ ਬੜਾ ਨਾ ਬਹੁਤ ਜ਼ਿਆਦਾ ਮੁਸ਼ਕਲ ਕੰਮ ਹੈ ਇੱਥੇ। ਨਾਲ ਹੀ ਪਰਾਂ ਬਿੱਲੇ ਸੂਈ ਗਿਆ ਸਾਲੇ ਦੀ ਛੱਤ, ਉਹਨੇ ਅੱਛੇ ਕਬੂਤਰ ਡਾਏ ਨੇ ਐਰਗੀ, ਅਤੇ ਇਹਨਾਂ ਦੀ ਸਰਦਾਰ ਨਾਲ ਬਾਜ਼ੀਆਂ ਲੱਗੀਆਂ ਹਨ। ਸਰਦਾਰ ਨਾਲ ਦੋਸਤੋ ਸਾਰਾ ਧਰਮਪੁਰਾ ਹੀ ਸਮਝੋ, ਸਰਦਾਰ ਇਕੱਲੇ ਨਾਲ ਉੱਡਿਆ ਸੀ, ਅਤੇ ਮੈਂ ਤਾਂ ਉਹਨੂੰ ਰਾਏ ਦਿੱਤੀ ਹੈ, ਮੈਂ ਕਿਹਾ ਯਾਰ ਛੱਡ ਪਰਾਂ ਦਫਾ ਕਰ, ਕਿਹੜਾ ਕੰਮ ਹੈ, ਤੂੰ ਕਬੂਤਰ ਡਾਂਡ ਰਿਹਾ, ਚੋਰੀ ਸਖੀ ਵਰਗੇ ਨੇ ਹੱਥ ਖੜੇ ਕਰ ਛੱਡੇ, ਅਤੇ ਤੂੰ ਤਾਂ ਬੱਚਿਆਂ ਹਾਲੇ ਕੱਲ੍ਹ ਦਾ ਬਾਲ ਹੈ, ਸਾਡੇ ਬੱਚਿਆਂ ਵਰਗਾ, ਅਤੇ ਰਹਿੰਦੇ ਯਾਰ ਕਬੂਤਰਾਂ ਨੂੰ ਨਾ ਡਾ। ਮੈਂ ਤਾਂ ਇਹ ਮਸ਼ਵਰਾ ਦਾਂਗਾ, ਕਿਉਂਕਿ ਕਬੂਤਰ ਦੋਸਤੋ ਸੀਜ਼ਨ ਪਲਟ ਹੋਣੇ ਚਾਹੀਦੇ ਨੇ, ਦੋ ਤਿੰਨ ਸਾਲਾਂ ਪੁਰਾਣੇ ਕਬੂਤਰ ਤੁਹਾਡੇ ਕੋਲ ਹੋਣੇ ਚਾਹੀਦੇ, ਫਿਰ ਜਾ ਕੇ ਅੱਗੇ ਮਜ਼ਾ ਆਉਂਦਾ ਕਬੂਤਰ ਡਾਣ ਦਾ। ਇਹਨੇ ਪਹਿਲੇ ਸੀਜ਼ਨ ਹੀ, ਪਹਿਲੇ ਬਲਕਿ ਪਹਿਲੇ ਸੀਜ਼ਨ ਕੀ ਹੋਣੇ ਹੀ ਮਰੇ, ਜੇ ਤੋਂ ਪੁੱਛਣੇ ਸਾਰੀ ਸੂਰਤ ਹਾਲ ਕਿ ਕਿਵੇਂ ਇਹਨੇ ਪਿੰਡੀ ਦਾ ਸਫ਼ਰ ਲਾਹੌਰ ਤੱਕ ਕੀਤਾ ਵੇ, ਅਤੇ ਪਿੰਡੀ ਦਾ ਸਫ਼ਰ ਕਰਕੇ ਅਤੇ ਇੱਥੇ ਬਾਜ਼ੀਆਂ ਕਾਫੀ ਘਰਾਂ ਨਾਲ ਇਹਨੇ ਲਾਈਆਂ। ਇਹ ਪਹਿਲਾ ਘਰ ਆ, ਫਿਰ ਅੱਗੇ ਉਮਰ ਖੋਖਰ ਨਾਲ ਵੀ ਲੱਗੀ ਸੀ ਇਹਦੀ ਬਾਜ਼ੀ ਦੋਸਤੋ, ਫਿਰ ਛਾਨੀ ਭਾਈ ਨਾਲ ਵੀ ਲੱਗੀ ਸੀ, ਫਿਰ ਨਾਸਰ ਕਸਾਈ ਨਾਲ ਵੀ, ਨੋਮੀ ਨਾਲ ਵੀ, ਕਾਫੀ ਘਰਾਂ ਨਾਲ, ਬਾਕੀ ਤੇਰੇ ਕੋਲ ਪੁੱਛ ਰਿਹਾ ਨਾ। ਅਤੇ ਬੱਚਾ ਦਲੇਰ ਯਾਰ, ਫਿਰ ਹਾਰਨ ਤੋਂ ਬਾਅਦ ਵਿੱਚ ਵੇਖੋ ਉਹਨਾਂ ਨਾਲ ਘਰਾਂ ਕਰਨਾ, ਜਿਨ੍ਹਾਂ ਜਿਨ੍ਹਾਂ ਦੀ ਜਿਹੜੀ ਮਿਠਾਈ ਲੱਗੀ ਉਹਨਾਂ ਘਰਾਂ 'ਤੇ ਮਿਠਾਈ ਵੀ ਜਾ ਕੇ ਆਪ ਦੇ ਰਿਹਾ, ਖੁਦ ਦੇ ਰਿਹਾ, ਅਤੇ ਬੜੀ ਬਾਤ ਹੁੰਦੀ ਹੈ ਯਾਰ। ਇਹ ਸਮਝੋ ਦਲੇਰੀ ਹੈ, ਦੀਦਾ ਦਲੇਰੀ ਹੈ, ਦਲੇਰੀ ਨਹੀਂ ਦੀਦਾ ਦਲੇਰੀ ਹੈ। ਅਤੇ ਚਲੋ ਮਾਈਆਂ ਭੱਟ ਸਾਹਿਬ ਵੱਲੋਂ ਇਹ ਨਾਲ ਨਾਲ ਹੀ ਬੈਠੇ ਨੇ, ਇਹਨਾਂ ਲਈ ਵੀ ਕਰਨੇ ਆ। ਸਰਦਾਰ ਭਾਈ ਹਾਲ ਚਾਲੀ ਆ, ਸਰਦਾਰ ਭਾਈ ਦੱਸੋ ਜ਼ਰਾ, ਤੁਸੀਂ ਪਿੰਡੀ ਦਾ ਸਫ਼ਰ ਲਾਹੌਰ ਤੱਕ ਕਿਵੇਂ ਕੀਤਾ, ਪਹਿਲੇ ਤਾਂ ਇਹ ਦੱਸੋ। ਬਸ ਬਾਜ਼ੀਆਂ ਸਾਡੀਆਂ ਲੱਗਦੀਆਂ ਸੀ ਸਾਡੇ ਮੁਹੱਲੇ 'ਚ ਨਾ। ਅੱਛਾ, ਨਹੀਂ ਪਿੰਡੀ ਦੱਸੋ, ਦੱਸਣ ਲੱਗਾ ਪਿੰਡੀ ਇੱਥੋਂ ਕਿਉਂ ਆਏ ਆ। ਉੱਥੇ ਲੱਗਦੀਆਂ ਸੀ ਇਖਲਾਹਾ ਪਾਰਟੀ ਦਾ, ਸਾਡੇ ਨਾਲ ਉੱਥੇ ਵੀ ਬਾਜ਼ੀਆਂ ਲੱਗਦੀਆਂ ਨੇ, ਠੀਕ ਹੈ। ਉੱਥੇ ਇੱਕ ਮੁੰਡਾ ਸੀ, ਉਹਨੇ ਕਿਹਾ ਯਾਰ ਸਾਡੀ ਉਮਰ ਦੀ ਛੱਤ ਹੈਗੀ ਹੈ ਅਤੇ ਉਹਦੇ ਨਾਲ ਅਸੀਂ ਸ਼ੋਅ ਕਰਨਾ, ਠੀਕ ਹੈ, ਤੁਸੀਂ ਕਰਨਾ ਤਾਂ ਸ਼ੋਅ ਕਰ ਲਓ, ਸਾਡੇ ਨਾਲ ਕਰ ਦਿਓ, ਉਹਦੇ ਨਾਲ ਵੀ ਕਰ ਲਓ। ਮੈਂ ਕਿਹਾ ਤੂੰ ਸਾਡੀ ਲਵਾ ਦੇ ਬਾਜ਼ੀਆਂ ਉਹਦੇ ਨਾਲ, ਠੀਕ ਹੈ, ਠੀਕ ਹੈ। ਸਾਡੀ ਉੱਥੇ ਉਸ ਟਾਈਮ ਨਾ ਸਾਡੀ ਬਾਜ਼ੀਆਂ ਨਾ ਕੋਈ ਇੱਕ ਦੋ ਮਿੰਟ ਦੀ ਨਾ ਹਾਰ ਜਿੱਤ ਹੋਈ ਸੀ, ਉਹ ਕੋਈ ਬਹਿਸ ਬੂਸ ਹੋ ਗਈ, ਉਹਨੇ ਕਿਹਾ ਯਾਰ ਤੁਸੀਂ ਐਡੇ ਗਏ ਹੋ, ਉੱਥੇ ਬਾਜ਼ੀਆਂ ਲਾ ਲਓ, ਇੰਝ ਕਰ ਲਓ, ਉਂਝ ਕਰ ਲਓ। ਮੈਂ ਕਿਹਾ ਯਾਰ ਗੱਲ ਸੁਣੋ, ਸਾਨੂੰ ਮਤਲਬ ਤੁਹਾਡੇ ਨਾਲ ਸ਼ੌਕ ਹੋ ਰਿਹਾ, ਤੁਸੀਂ ਆਪਣੀ ਗੱਲ ਕਰੋ, ਠੀਕ ਹੋ ਗਿਆ। ਉਹਨੇ ਕਿਹਾ ਨਹੀਂ ਯਾਰ ਤੂੰ ਸਾਡੀ ਪਾਰਟੀ ਹੈਗੀ ਹੈ, ਤੂੰ ਪਾਰਟੀ ਇੱਕੋ ਹੀ ਹੁੰਦੀ, ਤੂੰ ਉਹਦੇ ਨਾਲ ਵੀ ਸ਼ੌਕ ਕਰ। ਮੈਂ ਕਿਹਾ ਯਾਰ ਤੂੰ ਸਾਡੀ ਬਾਜ਼ੀਆਂ ਲਵਾ ਦੇ ਉਹਦੇ ਨਾਲ, ਪਰ ਉਹਨੂੰ ਅਸੀਂ ਕਿਹਾ ਉਹਨੇ ਬਾਜ਼ੀਆਂ ਨਹੀਂ ਲਵਾਈਆਂ, ਕਹਿੰਦਾ ਤੁਸੀਂ ਆਓਗੇ ਤੁਹਾਡੀਆਂ ਬਾਜ਼ੀਆਂ ਲੱਗ ਜਾਣਗੀਆਂ। ਅਲਬੱਤਾ ਫਿਰ ਅਸੀਂ ਯੂਟਿਊਬ ਤੋਂ ਉਹਦੇ ਨਾਲ ਕੰਟੈਂਟ ਕਰਨ ਦੀ ਕੋਸ਼ਿਸ਼ ਕੀਤੀ, ਕੁਛ ਉਹ ਕੰਟੈਂਟ ਨਹੀਂ ਹੋ ਸਕਿਆ, ਠੀਕ ਹੈ। ਫਿਰ ਇਹਨਾਂ ਸਾਜਿਦ ਭਾਈ ਨਾਲ ਤੁਹਾਡੇ ਨਾਲ ਹੋਇਆ, ਫਿਰ ਇਹਨਾਂ ਨਾਲ ਹੋ ਗਿਆ, ਇਹਨਾਂ ਨੇ ਕਿਹਾ ਯਾਰ ਤੁਸੀਂ ਆਇਓ, ਤੁਹਾਡੀਆਂ ਬਾਜ਼ੀਆਂ ਲੱਗ ਜਾਣੀਆਂ। ਫਿਰ ਮੈਂ ਲਾਹੌਰ ਆ ਗਿਆ, ਠੀਕ ਹੈ। ਮੈਂ ਫਿਰ ਇਹਨਾਂ ਨਾਲ ਬਾਜ਼ੀਆਂ ਬੂਜ਼ੀਆਂ ਤੈਅ ਕਰ ਲਈਆਂ, ਮੈਂ ਸੀ ਉਮਰ ਭਾਈ ਨਾਲ ਬਾਜ਼ੀਆਂ ਤੈਅ ਕੀਤੀਆਂ ਸੀ, ਠੀਕ ਹੈ। ਉਸ ਤੋਂ ਬਾਅਦ ਫਿਰ ਇਹਨਾਂ ਨੇ ਕਿਹਾ ਯਾਰ ਕਿ ਉਹ ਤੂੰ ਉਮਰ ਨਾਲ ਸ਼ੋਅ ਕਰ ਰਿਹਾ, ਸਾਡੇ ਨਾਲ ਵੀ ਕਰ। ਫਲਾਣੇ ਨੇ ਕਿਹਾ ਤੂੰ ਉਹਦੇ ਨਾਲ ਕਰ ਰਿਹਾ, ਸਾਡੇ ਨਾਲ ਵੀ ਕਰ। ਫਿਰ ਸਾਡੇ ਨਾਲ ਜਿਹੜਾ ਵੀ ਆਈ ਗਿਆ ਸੀ ਕਿ ਆਇਓ ਯਾਰ ਕੋਈ ਮਸਲਾ, ਜਦੋਂ ਇੱਕ ਨਾਲ ਉੱਡਣਾ ਤਾਂ ਮੈਂ ਕਿਹਾ ਸਾਰੇ ਉੱਡ ਲਾਂਗੇ। ਫਿਰ ਸਾਜਿਦ ਭਾਈ ਨੇ ਸ਼ਗੀਰਦ ਨਾਲ, ਨਵੇਂ ਨਵੇਂ ਸ਼ਗੀਰਦ ਹੋਏ ਸੀ, ਇਹਨਾਂ ਨਾਲ ਵੀ ਸਾਡਾ ਸ਼ੌਕ ਹੋ ਗਿਆ। ਨੌਵੀਂ ਭਾਈ ਨੇ ਉਹਨਾਂ ਨਾਲ ਵੀ ਹੋ ਗਿਆ, ਸ਼ਾਨੀ ਭਾਈ ਨੇ ਮਾਸ਼ਾਅੱਲਾ ਚੰਗੇ ਕਬੂਤਰ ਡਾਇਨ, ਇਹਨਾਂ ਨਾਲ ਵੀ ਹੋ ਗਿਆ। ਅੱਛਾ, ਉਸ ਤੋਂ ਬਾਅਦ ਤਿੰਨ ਚਾਰ ਛੱਤਾਂ ਹੋਰ ਸੀ, ਉਹਨਾਂ ਨਾਲ ਵੀ ਹੋ ਗਿਆ। ਅੱਛਾ, ਹਾਈ ਫਲੈਪ ਜਿਹੜਾ ਮੁੰਡਾ ਹੈਗਾ, ਭਰਾ ਹੈ ਸਾਡਾ, ਉਹਦੇ ਨਾਲ ਵੀ ਹੋ ਗਿਆ।
ਤੇ ਮੁਹੱਲੇ ਹੀ ਸਾਡੇ ਚਾਰ ਗਿਆਰਾਂ ਕਰਾਉਣਾ ਬਾਜ਼ੀਆਂ ਸਾਡੇ ਟੋਟਲ ਲੱਗ ਗਈਆਂ। ਫਿਰ ਮੈਂ ਕਿਹਾ ਯਾਰ ਹੁਣ ਇੱਥੇ ਬਾਜ਼ੀਆਂ ਲਾ ਤੇ ਲਈਆਂ, ਮੈਨੂੰ ਆਪ ਹੀ ਮਿਹਨਤ ਕਰਨੀ ਪੈਣੀ ਹੈ, ਕਿਸੇ ਸਿਰ 'ਤੇ ਛੱਡ ਨਹੀਂ ਸਕਦੇ, ਅਤੇ ਕਿਉਂ ਚਾਹੁੰਦੇ ਵੀ ਆਪ ਬਿਜ਼ੀ ਹੁੰਦੇ ਨੇ। ਅਤੇ ਫਿਰ ਮੈਂ ਆ ਗਿਆ, ਮੈਂ ਕਿਹਾ ਚੱਲ ਕੋਈ ਨਹੀਂ, ਦੋ ਤਿੰਨ ਮਹੀਨੇ ਨੇ ਆਪ ਮਿਹਨਤ ਕਰਕੇ ਵੇਖਦੇ ਕੀ ਬਣੇਗਾ, ਹਾਰ ਜੇ ਨਸੀਬਾ ਦੇਖ। ਫਿਰ ਅਸੀਂ ਆ ਗਏ ਇੱਥੇ ਲਾਹੌਰ, ਆਪ ਮਿਹਨਤ ਕਰਨਾ ਸਟਾਰਟ ਕਰਤੀ, ਮਾਸ਼ਾਅੱਲਾ ਫਿਰ ਤਾਂ ਸਾਡੇ ਕਬੂਤਰ ਬੜੇ ਚੰਗੇ ਉੱਡ ਰਹੇ ਸੀ। ਐਵੇਂ ਬੰਦਾ ਕਿਵੇਂ ਯਾਰ ਕਿ ਨਹੀਂ ਚੰਗੇ ਕਬੂਤਰ ਉੱਡਦੇ ਪਏ ਸੀ, ਪਰ ਅਸੀਂ ਜਿੰਨੀ ਤੋਕੋ ਕੀਤੀ ਸੀ ਕਬੂਤਰਾਂ ਕੋਲ ਉੱਨੀ ਹੋ ਨਹੀਂ ਸਕੀ। ਸ਼ਾਇਦ ਕੋਈ ਸਾਡੇ ਹੱਥ 'ਚ ਕੋਈ ਕਮੀ ਰਹਿ ਗਈ ਜਾਂ ਕੋਈ ਸਾਡੇ ਨਸੀਬਾਂ 'ਚ ਕਮੀ ਰਹਿ ਗਈ। ਬੜਾ ਲੈ ਤੁਹਾਨੂੰ ਅੱਲਾ ਹੀ ਬਿਹਤਰ ਜਾਣਦਾ, ਅਸੀਂ ਕੁਛ ਨਹੀਂ ਕਹਿ ਸਕਦੇ ਇਸ ਬਾਰੇ 'ਚ। ਬੜਾ ਨਾਲ ਸ਼ੋਅ ਕੀਤਾ, ਬੜਾ ਮਜ਼ਾ ਆਇਆ। ਅਤੇ ਹੁਣ ਗੱਲ ਕਰਾਂਗੇ ਕਿ ਨਾਮ ਦੇ ਅਗਲੇ ਸ਼ੌਕ ਦੀ, ਅਗਲੇ ਸ਼ੌਕ ਦੀ ਇਨਸ਼ਾਅੱਲਾ, ਅਗਲਾ ਸ਼ੌਕ ਵੀ ਇਹਨਾਂ ਦਾ ਕਰਾਂਗੇ ਜ਼ਿੰਦਗੀ ਰਹੀ ਤੇ। ਜਿਵੇਂ ਸਾਡੀ ਹਿੰਮਤ ਸਾਡੀ ਬੜੀ ਹੈ, ਲੇਕਿਨ ਵਕਤ ਸਾਡੇ ਰਿਹਾ, ਹਿੰਮਤ ਰਹੀ ਤੇ ਇਨਸ਼ਾਅੱਲਾ ਜ਼ਰੂਰ ਆਉਣਾ ਸ਼ੌਕ ਰਿਹਾ। ਸਾਜਿਦ ਭਾਈ ਨਾਲ ਤਾਂ ਲਾਜ਼ਮੀ ਕਰਾਂਗੇ, ਨਾਸਰ ਭਾਈ ਨਾਲ ਹਰ ਸੁਰਤ ਦੋ ਸੁਰਤ ਕਰਾਂਗੇ, ਉਹਨਾਂ ਨਾਲ ਲਾਜ਼ਮੀ, ਹੋਰ ਕਿਸੇ ਨਾਲ ਸ਼ੌਕ ਕਰੀਏ ਨਾ ਕਰੀਏ, ਉਹਨਾਂ ਨਾਲ ਸ਼ੌਕ ਲਾਜ਼ਮੀ ਕਰਨਾ। ਨਾਸਰ ਨਾਲ ਤੇ ਸਾਜਿਦ ਭਾਈ ਨਾਲ, ਪਹਿਲੇ ਵੀ ਕਹਿਤਾ ਇਹ ਸਾਡੇ ਭਰਾ ਨੇ, ਇਹਨਾਂ ਨਾਲ ਸ਼ੌਕ ਹੁੰਦਾ ਰਹੇਗਾ ਜਦੋਂ ਤੇਰਾ ਦਿਲ ਕਰੇ। ਜਿਸ ਦਿਨ ਮੇਰੀ ਛੱਤ ਬਣ ਜਾਏਗੀ ਨਾ, ਆਹੋ ਉਸ ਤੋਂ 2 ਮਹੀਨਿਆਂ ਬਾਅਦ ਮੇਰੇ ਨਾਲ ਜਦੋਂ ਜਿੱਥੋਂ ਸਾਜਿਦ ਭਾਈ ਜਿੱਥੋਂ ਆਪ ਮਿਹਨਤ ਕਰਨਗੇ ਨਾ, ਉਹਨਾਂ ਨੂੰ ਹਲੇ ਵੀ ਮੈਂ ਗੱਲ ਕਰਾਂ, ਜਿੱਥੋਂ ਆਪ ਮਿਹਨਤ ਕਰਨਗੇ ਨਾ, ਅਸੀਂ ਇਹਨਾਂ ਨਾਲ ਬਾਜ਼ੀਆਂ ਉਡਾਵਾਂਗੇ। ਇਹ ਸਾਡਾ ਵਾਅਦਾ ਰਿਹਾ, ਜ਼ਿੰਦਗੀ ਦੇਈ ਅੱਲਾ ਤਾਲਾ ਜ਼ਿੰਦਗੀ ਦੇ ਬਾਜ਼ੀ। ਲੇਕਿਨ ਘੁੰਮ ਫਿਰ ਕੇ ਗੱਲ ਉੱਥੇ ਹੀ ਆਉਂਦੀ, ਅਸੀਂ ਸਾਰਿਆਂ ਕੋਲੋਂ ਹਰੇ ਹਾਂ, ਅਸੀਂ ਇਹਨਾਂ ਨੂੰ ਮੁਬਾਰਕਬਾਦ ਪੇਸ਼ ਕਰਦੇ ਹਾਂ, ਨਾਸਰ ਭਾਈ ਨੂੰ ਵੀ ਕਰਦੇ ਹਾਂ, ਲੇਕਿਨ ਇਨਸ਼ਾਅੱਲਾ ਉਹਨਾਂ ਨਾਲ ਕਿਸੇ ਨਾਲ ਛੱਡਿਆ, ਉਹਨਾਂ ਨਾਲ ਲਾਜ਼ਮੀ ਅਸੀਂ ਸ਼ੋਅ ਕਰਾਂਗੇ ਜ਼ਿੰਦਗੀ। ਸਰਦਾਰ ਭਾਈ ਇੱਕ ਗੱਲ ਤੁਹਾਨੂੰ ਦੱਸਾਂ, ਉੱਧਰ ਹੀ ਰੱਖੋ, ਉੱਧਰ ਹੀ ਰੱਖੋ ਖੈਰ। ਸਰਦਾਰ ਭਾਈ ਸਭ ਤੋਂ ਪਹਿਲੇ ਨਾ ਤੁਹਾਨੂੰ ਮੈਂ, ਅਗਰ ਤੁਸੀਂ ਬਾਜ਼ੀਆਂ ਲਾਉਣੀਆਂ ਨੇ, ਮੈਂ ਦੇਖੋ ਇੱਕ ਤੁਹਾਡੀ ਗੱਲ ਸਮਝਣਾ ਵਾ, ਹਾਂਜੀ ਤੁਸੀਂ ਨਾ ਸਭ ਤੋਂ ਪਹਿਲੇ ਤਾਂ ਸਪੋਂਸਰ ਲੱਭੋ ਬਈ, ਹਾਂਜੀ ਤੁਹਾਡੀ ਸਹੀ ਹੈ। ਮੈਂ ਸਹੀ ਕਹਾਂਗਾ ਤੁਹਾਨੂੰ, ਪਤਾ ਕੀ ਬੱਚਿਆਂ ਵਰਗੇ ਤੁਹਾਨੂੰ ਮਸ਼ਵਰਾ ਸਹੀ ਦਾਂਗਾ, ਕੋਈ ਵੀ ਅੱਛਾ ਸਪੋਂਸਰ ਲੱਭੋ। ਨਾਲੇ ਦੱਸੋ ਕਿੱਥੋਂ ਮਿਲਦਾ, ਸਾਨੂੰ ਤੇ ਅੱਜ ਤੱਕ ਲੱਭਿਆ ਨਹੀਂ। ਇੱਕ ਮਿੰਟ, ਮੈਂ ਤਾਦੀ ਤੁਹਾਨੂੰ ਕੋਲ ਪਾਇਆ ਕਿ ਇਹਨਾਂ ਕੋਲ ਲੱਭੋ, ਹਾਂਜੀ ਇਹਨਾਂ ਕੋਲ ਦੇਖੋ ਵੇਖੋ ਮੇਰੀ ਗੱਲ ਸੁਣੋ, ਯਾਰਾ ਘਰਾਂ ਨਾਲ ਅਸੀਂ ਬਾਜ਼ੀਆਂ ਲਾਈ ਦੋਸਤੋ, ਠੀਕ ਹੈ, ਅਸੀਂ ਆਪਣੇ ਬਲਬੋਤੇ ਤੇ ਲਾਈ, ਕੋਈ ਸਪੋਂਸਰ ਨਹੀਂ, ਕੋਈ ਕੁਛ ਨਹੀਂ, ਅਸੀਂ ਆਪ ਹਿੰਮਤ ਕੀਤੀ, ਜਿੰਨਾ ਸਾਡੇ ਵਸਾਇਲ ਸੀ ਜੋ ਕੁਛ ਹੈਗਾ ਸੀ, ਨਾਲ ਚਾਂਦ ਭਾਈ ਸੀ, ਨਾਲ ਮੈਂ ਸੀ, ਜਿੰਨਾ ਜਿਹੜਾ ਕੁਛ ਸਾਡੇ ਕੋਲ ਵਸਾਇਲ ਹੈਗੇ ਸੀ, ਅਸੀਂ ਹਿੰਮਤ ਕਰਕੇ ਅਸੀਂ ਲਾ ਲਈਆਂ। ਬਟ ਆ ਸਾਡੇ ਕੋਲ ਸਪੋਂਸਰ ਤੇ ਆ ਨਹੀਂ ਸੀ, ਜਿਹੜਾ ਸਾਡੇ ਸਾਨੂੰ ਸਪੋਂਸਰ ਕਰਦਾ ਤੇ ਅਸੀਂ ਮਜ਼ੀਦ। ਦੇਖੋ ਗੱਲ ਹੈਗੀ ਹੈ, ਸ਼ੌਕ ਹੁੰਦਾ ਕਬੂਤਰਾਂ ਦੇ ਸਿਰ ਤੇ, ਹਿੰਮਤ ਤੇ ਪੈਸੇ ਦੇ ਨਾਲ। ਪੈਸਾ ਸਭ ਤੋਂ ਪਹਿਲੇ, ਹਿੰਮਤ ਸਾਡੇ ਕੋਲ ਹੈ ਸੀ, ਪੈਸਾ ਹੋਏ ਤਾਂ ਕਬੂਤਰ ਵੀ ਆ ਜਾਣਗੇ। ਆਹੋ ਕਬੂਤਰ ਵੀ ਆਏ, ਪੈਸਾ ਦੇ ਪਿੱਛੇ ਲੈ ਕੇ ਪੈਸਾ ਹੋਣ ਤੇ ਕਬੂਤਰ ਵੀ ਆ ਜਾਂਦੇ ਨੇ। ਬੜਾ ਸਾਡੀ ਜਿੰਨੀ ਹਿੰਮਤ ਹੈਗੀ ਸੀ, ਅਸੀਂ ਉਹ ਕਬੂਤਰਾਂ ਨਾਲ ਐਫਰਟ ਵੀ ਕੀਤੀ ਹੈ। ਅੱਤ ਭਾਈ ਸਾਡੀ ਛੱਤ 'ਤੇ ਆਏ ਸੀ, ਇਹਨਾਂ ਨੇ ਸਾਨੂੰ ਛੱਤ 'ਤੇ ਆ ਕੇ ਕਿਹਾ ਯਾਰ ਤੂੰ ਇਹਨਾਂ ਦੂਜਾ ਤਵਾਰ ਨਾ ਉਡਾ, ਇੰਝ ਹੀ ਬਾਜ਼ੀਆਂ ਦੇ ਦੇ। ਮੈਂ ਕਿਹਾ ਯਾਰ ਦੇਖੋ ਕਦੇ ਤੇਰੇ ਕਬੂਤਰ ਨਹੀਂ ਬਹਿਣੇ, ਮੈਂ ਕਿਹਾ ਯਾਰ ਅਸੀਂ ਕੋਸ਼ਿਸ਼ ਕਰਾਂਗੇ, ਬਾਕੀ ਛੱਤਾਂ ਦੇ ਨਾ ਕਬੂਤਰ ਬੈਠੇ ਹੋਏ ਨੇ, ਕਿਸੇ ਦੇ ਕਬੂਤਰ ਬੈਠੇ ਨੇ 12 ਵਜੇ, ਕਿਸੇ ਦੇ 1 ਵਜੇ, ਠੀਕ ਹੈ। ਇੱਕ ਸ਼ਾਨੀ ਭਾਈ ਦਾ ਕਬੂਤਰ ਬੈਠਾ ਸੀ ਮੇਰਾ ਖਿਆਲ ਹੈ ਉਸ ਤਵਾਰ, ਤੁਹਾਡੇ ਦੋ ਛੱਤਾਂ, ਮਤਲਬ ਆਪ ਦੋ ਛੱਤਾਂ ਦਾ ਛੋੜ ਕੇ ਨਾ ਕਿਸੇ ਦਾ ਕਬੂਤਰ ਮੇਰਾ ਖਿਆਲ ਨਹੀਂ ਸੀ ਬੈਠਾ। ਅਤੇ ਬਾਕੀ 8 ਘਰਾਂ ਕੋਲੋਂ ਅਸੀਂ, ਮੈਂ ਸੋਚਿਆ ਸੀ ਕਿ ਉਹਨਾਂ ਕੋਲ ਅਸੀਂ ਕਬੂਤਰ ਬਣਦੇ ਹਾਂ, 3-4 ਵਜੇ ਅਸੀਂ ਸਾਰਾ ਕੁਝ ਜਿੱਤਵਾ ਨਾ, ਕਿਉਂਕਿ ਸਾਰੇ ਕਬੂਤਰ ਜ਼ਾਇਆ ਹੋ ਗਏ ਸੀ। ਸਾਜਿਦ ਭਾਈ ਵੀ ਕੁਛ ਕਿਹਾ ਸੀ ਕਬੂਤਰ ਜ਼ਾਇਆ ਹੋ ਗਏ ਨੇ, ਅਤੇ ਜਿੰਨੇ ਬਾਕੀ ਛੱਤਾਂ ਸੀ ਸਾਰਿਆਂ ਦੇ ਜ਼ਾਇਆ ਹੋਏ ਸੀ। ਅਤੇ ਅਸੀਂ ਕੋਸ਼ਿਸ਼ ਕੀਤੀ ਉਹ ਕਬੂਤਰਾਂ, ਜਿਹੜੇ ਸਾਡੇ ਕਬੂਤਰ ਸੁਬਹਾ 9 ਵਜੇ ਬਹਿ ਗਏ ਸੀ ਨਾ, 9 ਵਜੇ ਪਹਿਲੀ ਬਾਜ਼ੀ ਦੇ ਦਰਮਿਆਨ, ਉਹੀ ਕਬੂਤਰ ਜਾ ਕੇ ਵੇਖ ਲਓ, ਉਹੀ ਸਟੇਟਰ ਮਾਰਦੀ ਬੈਠੀ ਜੇ 2-58-52 ਦੇ ਉੱਤੇ ਬੈਠੀ ਹੈ, ਉਹੀ ਲਾਖਾਂ ਕਬੂਤਰ ਸਾਡਾ 2 ਵਜੇ ਤੋਂ ਬਾਅਦ ਬੈਠਾ, ਜਿਹੜੇ ਕਬੂਤਰ ਸੁਬਹਾ 9 ਵਜੇ ਬਹਿ ਗਏ ਸੀ, ਕਿਉਂਕਿ ਅਸੀਂ ਐਫਰਟ ਕੀਤੀ, ਅਸੀਂ ਸੋਚਿਆ ਸਾਡਾ ਹੱਥ ਥੋੜ੍ਹਾ ਗਲਤ ਹੋ ਗਿਆ, ਕਬੂਤਰ 12 ਵਜੇ ਤੱਕ ਜਾ ਸਕਦੇ ਸੀ, ਕਿਉਂਕਿ ਉੱਡਦੇ ਸੀ ਕਬੂਤਰ ਅੱਧਾ ਘੰਟਾ, ਠੀਕ ਹੈ। ਉਹ ਜੇ ਥੱਲੇ ਵਾਲੇ ਕਬੂਤਰ ਸੀ, ਚੰਗੇ ਕਬੂਤਰ ਤਾਂ ਪਹਿਲੇ ਤਵਾਰ ਸਾਡੇ ਜ਼ਾਇਆ ਹੋ ਗਏ ਸੀ।
ਤੇ ਜਿਹੜੇ ਥੱਲੇ ਵਾਲੇ ਕਬੂਤਰ ਸਾਡੇ ਅਸੀਂ ਕਿਹਾ ਘੰਟਾ ਉੱਡਦੇ ਹਾਂ, ਇਹਨਾਂ ਨੂੰ ਕਮ ਅਜ਼ ਕਮ 12-1-2 ਵਜੇ ਤੱਕ ਜਾਣਾ ਚਾਹੀਦਾ, ਕਿਉਂਕਿ ਜਿਹੜੇ ਸਾਡੇ ਉਸਤਾਦ ਨੇ ਉਹਨਾਂ ਦੇ ਅਗਲੇ ਉਸਤਾਦ ਹੈਗੇ ਨੇ ਅਸਲਮ ਡਿੱਪੂ ਵਾਲੇ, ਠੀਕ ਹੈ, ਅਤੇ ਉਹਨਾਂ ਦਾ ਅੱਗੇ ਸ਼ਗੀਰ ਦੇਗਾ ਚਾਂਦ, ਉਸਤਾਦ ਚਾਂਦ, ਉਹਨਾਂ ਦਾ ਅੱਗੇ ਸ਼ਗੀਰ ਦੇਗਾ ਮੈਂ, ਠੀਕ ਹੈ, ਅਤੇ ਉਹਨਾਂ ਨੇ ਸਾਨੂੰ ਅੱਗੇ ਇਹੀ ਸਾਡੀ ਪੀੜ੍ਹੀ ਚੱਲਦੀ ਆ ਰਹੀ ਕਿ ਉਹਨਾਂ ਦੇ ਦੋ ਦੋ ਘੰਟੇ ਦੇ ਕਬੂਤਰ ਸ਼ਾਮਾਂ ਨੂੰ ਭਾਲਦੇ ਨੇ, ਅਤੇ ਅਸੀਂ ਇਹੀ ਸੋਚਿਆ ਸੀ ਕਿ 2 ਘੰਟੇ ਦਾ ਕਬੂਤਰ ਹੈਗਾ, ਅਤੇ ਇਨਸ਼ਾਅੱਲਾ ਅਸੀਂ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਰ ਉਹਨਾਂ ਦਾ ਫਾਰਮੂਲਾ ਸਾਡੇ ਕੋਲ ਤੁਰਦਾ ਪਿਆ, ਠੀਕ ਹੈ, ਅਸੀਂ ਸੋਚਿਆ ਸੀ ਕਿ ਅਸੀਂ ਵੀ ਇਹਨਾਂ ਨੂੰ ਸ਼ਾਮ ਪਾਵਾਂਗੇ, ਅਸੀਂ ਫਿਰ ਆਪ ਹੀ ਮਿਹਨਤ ਕੀਤੀ, ਆਪ ਹੀ ਸਭ ਕੁਛ ਕੀਤਾ, ਅਤੇ ਅਸੀਂ ਕੋਸ਼ਿਸ਼ ਕੀਤੀ ਕਿ ਕਬੂਤਰ ਸ਼ਾਮ ਪਾਈ, ਲੇਕਿਨ ਨਹੀਂ ਬਹਿ ਸਕੇ, ਇਹ 3 ਵਜੇ ਤੱਕ ਅਸੀਂ ਲੈ ਗਏ ਕਬੂਤਰਾਂ ਨੂੰ, ਜੇ 10 ਵਜੇ ਕਬੂਤਰ ਸੀ ਅਸੀਂ 3 ਵਜੇ ਤੱਕ ਲੈ ਗਏ, ਇਹ ਆਪਣੀ ਅੱਖੀ ਕਬੂਤਰ ਵੇਖ ਕੇ ਆਏ ਹੋਏ ਨੇ, ਅਤੇ ਆਤੇ ਵੀ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ, ਮੇਰਾ ਖਿਆਲ ਹੈ ਯਾਰ ਕਹਿ ਲਓ ਤੁਸੀਂ ਸਰਦਾਰ ਭਾਈ, ਅਭੀ ਆਪਣੇ ਜੋ ਬਾਤ ਕੀ ਹੈ ਨਾ, ਦੁਨੀਆ ਮੇਂ ਕੋਈ ਐਸਾ ਉਸਤਾਦ ਨਹੀਂ ਹੈ ਸ਼ਾਇਦ ਮੇਰੀ ਇਸ ਬਾਤ ਸੇ ਇਖਤਲਾਫ ਕਰਤੇ ਹੈ ਕਿ ਜੋ 2 ਘੰਟੇ ਵਾਲਾ ਕਬੂਤਰ ਹੈ ਵੋ ਸ਼ਾਮ ਕੋ ਬਿਠਾ ਦੇ, ਬੜਾ ਮੁਸ਼ਕਲ, ਠੀਕ ਹੈ ਨਾ, ਔਰ ਆਗੇ ਵਾਲੀ ਬਾਤ ਔਰ ਸੁਣ ਲੈ, ਵੋ ਕਬੂਤਰ ਆਪਕਾ ਜੋ ਹੈ ਵੋ ਮਤਲਬ ਹੋ ਕਬੂਤਰ ਆਪਕਾ ਅੱਛਾ ਆਲਰੇਡੀ ਪਿੱਛੇ ਅੱਛਾ ਉੜਾ ਹੋ, ਠੀਕ ਹੈ ਨਾ, ਵੋ ਕਬੂਤਰ ਜੋ ਹੈ ਵੋ 12-1-2 ਵਜੇ ਬੈਠਤਾ ਹੋ, ਵੋ ਕਿਸੀ ਵਜ੍ਹਾ ਸੇ ਨਹੀਂ ਉੱਡ ਰਹਾ, ਵੋ ਕਬੂਤਰ ਜੋ ਹੈ ਵੋ ਸ਼ਾਮ ਕੋ ਬੈਠ ਜਾਤਾ, ਬਹਰਹਾਲ ਕੋਈ ਮੁਝੇ ਇੱਕ ਐਸਾ ਉਸਤਾਦ ਜੇ ਮੇਰੀ ਵੀਡੀਓ ਦੇਖ ਰਹੇ ਹੈ, ਮੈਂ ਕਬੂਤਰ 2 ਘੰਟੇ ਵਾਲਾ ਦੇ ਦਿੱਤਾ ਹੂੰ, ਵੋ ਬੰਦਾ ਮੁਝੇ ਸ਼ਾਮ ਕੋ ਬਿਠਾ ਦੇਣਾ, ਤੋ ਮੈਂ ਜਾਂ ਤਾਂ ਵੋ ਬੰਦਾ ਜੋ ਮੁਝੇ ਚੈਲੇਂਜ ਕਰੇਗਾ ਨਾ, ਵੋ ਬੰਦਾ ਮੇਰੇ ਪਾਸ ਆ ਜਾਏ, ਠੀਕ ਹੈ ਨਾ, ਮੈਂ ਸਾਰੀ ਜ਼ਿੰਦਗੀ ਨਾ ਉਸਕੇ ਕਬੂਤਰੋਂ ਕੋ ਜੋ ਹੈ ਵੋ ਦਾਣਾ ਡਾਲੂੰਗਾ, ਹੈ ਨਾ, ਵਿਦਆਊਟ ਕਾਸਟ, ਠੀਕ ਹੈ ਨਾ, ਤੋ ਜਾਂ ਫਿਰ ਵੋ ਮੇਰੇ ਪਾਸ ਆ ਕੇ ਨਾ ਦਾਣਾ ਡਾਲੂੰਗਾ, ਠੀਕ ਹੈ ਨਾ, 2 ਘੰਟੇ ਵਾਲਾ ਕਬੂਤਰ ਦੁਨੀਆ ਮੇਂ ਆਜ ਤੱਕ ਕੋਈ ਬੰਦਾ ਐਸਾ ਪੈਦਾ ਹੋਇਆ ਹੀ ਨਹੀਂ ਹੈ ਕਿ ਜੋ 2 ਘੰਟੇ ਵਾਲਾ ਕਬੂਤਰ ਜੋ ਹੈ ਵੋ ਸ਼ਾਮ ਕੋ ਬਿਠਾ ਦੇ, ਹਾਂ ਵੋ ਕਬੂਤਰ ਜੋ ਹੈ ਵੋ ਕਬੂਤਰ ਬੈਠ ਜਾਏਗਾ ਸ਼ਾਮ ਕੋ, ਇਹ ਮਾਦੀ ਮਾਰੀ ਦੇਖੀ ਆਪਣੇ, ਇਹ ਜੋ ਚੀਨੀ ਮਾਦੀ ਹੈ, ਆਪ ਬਿਲੀਵ ਕਰੇ 5 ਦਿਨ ਹਮ ਲੋਗੋਂ ਨੇ ਲਗਾਤਾਰ ਉਡਾਈ ਹੈ, 5 ਦਿਨ, ਔਰ 5 ਦਿਨ ਲਗਾਤਾਰ ਉਡਾਈ ਹੈ, ਇਹ 25 ਮਿੰਟ ਨਹੀਂ ਉੱਡੀ 5 ਦਿਨ ਕੇ ਅੰਦਰ, 15 ਮਿੰਟ ਨਹੀਂ ਫਿਰੀ, ਠੀਕ ਹੈ ਨਾ, ਮੈਂ ਕਹਿ ਰਿਹਾ ਮੈਂ 5-5 ਮਿੰਟ 3-3 ਮਿੰਟ ਤੋਂ ਚਲੋ ਪੱਲਾ ਹੋ ਗਿਆ ਨਾ, ਉਸ ਤੋਂ ਬਾਅਦ 2 ਮਿੰਟ ਬਾਅਦ, ਲੇਕਿਨ ਹੈ ਕਿ ਇਹ ਮਾਦੀ ਅੱਛੀ ਤੀ, 2 ਤਵਾਰ ਨੇ, ਪਹਿਲੀ ਤਵਾਰ 6-25 ਤੇ ਬੈਠੀ ਹੈ, ਦੂਸਰੀ ਤਵਾਰ 5-50 ਪੇ ਬੈਠੀ ਹੈ, ਠੀਕ ਹੈ ਨਾ, ਤੋ ਕਹਿਣ ਕਾ ਮਤਲਬ ਹੈ ਕਿ ਸਰਦਾਰ ਭਾਈ ਵੋ ਕਬੂਤਰ ਜੋ ਆਪਕੇ ਕਿਸੀ ਵਜ੍ਹਾ ਸੇ ਰੁਕੇ ਹੋ, ਠੀਕ ਹੈ ਨਾ, ਵੋ ਕਬੂਤਰੋਂ ਕੋ ਜੋ ਹੈ ਕੋਈ ਉਸਤਾਦ ਜੋ ਹੈ ਵੋ ਸ਼ਾਮ ਤੱਕ ਲੈ ਜਾਏ, ਯੇ ਝੂਠ ਹੈ ਸਾਰਾ, ਜੋ ਕੋਈ ਬੰਦਾ ਕਹੇ ਜੀ ਮੈਂ ਫਲਾਂ ਸਾਥ ਦਾ ਸਾਥ, ਬਾਤ ਇਹ ਹੈ ਦੇਖੇ ਆਪ ਮਾਰੇ ਬੜੇ ਵੀ ਹੈ, ਸੀਨੀਅਰ ਵੀ ਹੈ, ਮੁਝੇ ਕੋਈ ਝੂਠ ਬੋਲਨੇ ਕੀ ਜ਼ਰੂਰਤ ਨਹੀਂ, ਬਸ ਸੁਣ ਮੇਰੀ, ਮੇਰੀ ਬਾਤ ਸੁਣੀ, ਖਾਮੋਸ਼ੀ ਕੇ ਸਾਥ ਸੁਣੀ ਹੈ, ਕਿਸੀ ਮੁਹੱਬਤ ਮੈਂ ਕਿਸੀ ਕੀ ਮੁਹੱਬਤ ਨਹੀਂ ਹੈ, ਬਾਤ ਕਰ ਰਹਾ ਹੂੰ, ਮੈਂ ਮੁਹੱਬਤ ਮੈਂ ਤਾਂ ਕਹੀ ਹੈ, ਉਹ ਤਾਂ ਗਲਤ ਟੋਪਿਕ ਹੈ ਨਾ, ਲੇਕਿਨ ਮੈਂ ਆਪਕੋ ਇੱਕ ਪ੍ਰੂਫ ਵੀ ਦੇ ਰਹਾ ਹੂੰ, ਆਪ ਅਭੀ ਮੇਰੇ ਛੱਤ ਪੇ ਚਲੇ ਜਾਏ ਹੂੰ, 2 ਕਬੂਤਰ ਬੈਠੇ ਹੋਏ ਹੈ, ਸੁਬਹ ਮਾਰੇ ਉਨਕੋ ਹੂੰ, ਆਪ ਕਹਤੇ ਨਾ ਕਿਸੀ ਵਜ੍ਹਾ ਸੇ ਰੁਕੇ ਹੋਏ ਹੈ, ਅਗਰ ਵੋ 2 ਸੇ 2.5 ਘੰਟੇ ਸੇ ਉੱਪਰ ਚਲੇ ਗਏ ਨਾ, ਯੇ ਸਭ ਭਾਈ ਬੈਠੇ ਹੋਏ ਹਨ, ਸਭ ਕੋ ਮੈਂ ਅੱਛੀ ਜਗ੍ਹਾ ਪੇ ਖਾਣਾ ਖਾਊਂਗਾ ਭਾਈ, ਦੋ ਸੁਣ ਤਾਂ ਲੈਣਾ, ਉਹ ਤਾਂ ਵੈਸੇ ਵੀ ਖਿਲਾਓਗੇ, ਉਹ ਤਾਂ ਨਹੀਂ ਨਹੀਂ ਵੈਸੇ ਬਾਤ ਕਰੋ ਨਾ, ਇਹ ਹੁਣ ਬਤਾ ਰਹਾ ਹਾਂ, ਦੇਖਿਆ ਕਿ ਬੈਠ ਕੇ ਤਾਂ ਮੈਂ ਆਪਕੋ ਖਾਣਾ ਖਿਲਾਊਂਗਾ, ਠੀਕ ਹੈ, ਆਪ ਉਸ ਕਬੂਤਰੋਂ ਕੋ ਮੈਨਾ ਮੈਸ਼ਰ, ਯੇ ਅਗਰ ਹੋ ਨਾ ਕੋਈ ਵਿਸਾਖ ਹੋ ਜੇਠ ਹੋ ਤੋ ਯੇ ਬਾਤ ਕਰੋ ਤੋ ਅਜੀਬ ਲੱਗਤੀ ਹੈ, ਯੇ ਅਸੂ ਯੇ ਸਾਜਿਦ ਭਾਈ ਵੀ ਇਸ ਬਾਤ ਕੋ ਮਾਨੇਗੇ, ਉਹ ਹੀ ਮਾਨੇਗੇ, ਯੇ ਮੌਸਮ ਠੰਡੇ ਹੈ ਯਾਂ ਪੇ ਠੱਪੇ ਕਬੂਤਰ ਵੀ ਉੱਡ ਜਾਤੇ ਹੈ, ਯੇ ਆਪ ਮਾਨੇ, ਅੱਛੇ ਕਬੂਤਰ ਤੋ ਬੈਠੇ ਨਹੀਂ ਲਓਗੇ, ਯੇ ਆਪ ਇਸ ਬਾਤ ਕੋ ਮਾਨੇ, ਮੇਰੇ ਬਤਾਨੇ ਕਾ ਮਕਸਦ ਯੇ ਹੈ ਕਿ ਜੋ ਉਸਤਾਦ ਥੇ ਨਾ, ਮੇਰੀ ਬਾਤ ਸੁਣ ਲੈ, ਜੋ ਉਸਤਾਦ ਥੇ ਨਾ, ਉਹਨੇ ਵਾਕਈ 2-2 ਘੰਟੇ ਵਾਲੇ ਕਬੂਤਰ 2-3 ਵਜੇ ਯਸੂ ਨੇ ਉਡਾਏ ਹੋਏ ਹੈ, ਯੇ ਜੋ ਪੁਰਾਣੇ ਉਸਤਾਦ ਹੈ, ਯੇ ਜੈਸੇ ਯੇ ਹੈ, ਇਨਕੋ ਯੇ ਬਾਤ ਪਤਾ ਹੋਗੀ, ਅਗਰ ਨਹੀਂ ਕਹਤੇ ਤਾਂ ਮੈਂ ਆਪਕੋ ਵਿਦ ਪ੍ਰੂਫ ਵੀ ਦੇ ਦੇਤਾ ਹੂੰ, ਹਮਨੇ ਖੁਦ ਵੀ ਉਡਾਏ ਹੈ, ਯੇ ਜਿਤਨੇ ਬੰਦੇ ਯਹਾਂ ਪੇ ਬੈਠੇ ਹੋਏ ਨਾ, ਯੇ ਏਜ ਮੇਂ ਸਭ ਮੁਝਸੇ ਛੋਟੇ ਹੈ, ਠੀਕ ਹੈ ਨਾ, ਸ਼ਾਇਦ ਕੋਈ ਕਿਸੀ ਕੀ ਮੁਹੱਬਤ ਮੇਂ ਯਾਂ ਕਹਿ ਲੈ ਕਿ ਯੇ ਬਾਤ ਕਹਿ ਦੇ, ਸਲਮਾਨ ਭਾਈ ਆਪ ਕਹਤੇ ਹੈ ਕਿ 2 ਘੰਟੇ ਵਾਲਾ ਕਬੂਤਰ ਸ਼ਾਮ ਕੋ ਬੈਠ ਸਕਦਾ, ਸ਼ਾਮ ਨਹੀਂ ਮੈਂ 2-3 ਵਜੇ ਬੈਠ, 2-3 ਵਜੇ ਕਬੂਤਰ ਬੈਠ ਸਕਦਾ, ਜੇ ਐਸਾ ਹੁੰਦਾ ਜ਼ਿਆਦਾ ਕੁੱਲਾ ਲੱਗ ਜਾਏ, ਮੈਂ ਤੁਹਾਨੂੰ ਸਹੀ ਗੱਲ ਦੱਸਣਾ, ਅਸੀਂ ਨਾ ਖੋਖਰ ਦੀ ਛੱਤ ਬੈਠੇ ਸਾਂ, ਐਵੇਂ ਹੀ ਬੈਠੇ, ਰਾਤ ਨੂੰ ਉਹ ਅਸੀਂ ਇੱਕ ਮਜੂਨ ਬਣਾਈ,
ਉਹਦੇ ਤੇ ਵਾਵਾ ਖਰਚਾ ਆ ਗਿਆ ਸਾਡਾ, ਨਹੀਂ ਹਕੀਕਤ ਗੱਲ ਵਾਵਾ ਖਰਚਾ ਆ ਗਿਆ। ਅਸੀਂ ਕਿਹਾ ਯਾਰ ਇਹਨੂੰ ਭੈਣ ਚੋਂ ਨੂੰ ਟਰਾਈ ਵੀ ਕਰ ਲਈਏ, ਅਸੀਂ ਕਿਹਾ ਇਹਨੂੰ ਟਰਾਈ ਵੀ ਕਰ ਲਈਏ, ਅਸੀਂ ਕਿਹਾ ਟਰਾਈ ਕਰ ਲਈਏ। ਇਹਨਾਂ 6 ਕਬੂਤਰਾਂ ਨੂੰ ਲਾਤੀ, ਲਓ ਜੀ ਕੋਈ ਕਬੂਤਰ ਜਿਹੜਾ ਨਾ 2 ਘੰਟੇ ਵਧਿਆ, ਕੋਈ 1.5 ਘੰਟਾ ਵਧਿਆ, ਠੀਕ ਹੈ ਕੋਈ 3 ਘੰਟੇ ਵਧਿਆ, ਇੱਕ ਨਰ ਬੜਾ ਨਾ ਰੁਕਿਆ। ਉਹ ਮੈਨੂੰ ਮੈਂ ਕਿਹਾ ਯਾਰ ਇਹ ਕਿਉਂ ਨਹੀਂ ਤੇਰੇ ਕੋਡੇ, ਕਹਿੰਦਾ ਅੱਗੇ ਆ ਹੀ ਨਹੀਂ ਸਨ, ਰਿਵਰਸ ਹੋ ਗਏ ਸਨ। ਮੈਂ ਇਹਨਾਂ ਨੂੰ ਪਿੱਛੇ ਕਰ ਦਿੱਤਾ। ਫਿਰ ਇੱਕ ਨਰ ਨਾ ਹੈਗਾ ਸੀ ਫੁੱਲ ਸਿਰਾ ਜਿਹਾ, ਉਹ ਨਰ ਜਨਾਬ 6:20 ਮਿੰਟਾਂ 'ਤੇ ਬੈਠਾ। ਉਹ ਤੁਸੀਂ ਦੱਸਿਆ, ਨਸਰ ਨੇ ਦੱਸਿਆ ਸਾਨੂੰ, ਅਸੀਂ ਗਏ ਹਾਂ ਕਿਧਰੇ ਕੰਮ, ਮੈਂ ਤਾਂ ਕੁੱਕਰ ਕੰਮ ਗਏ ਕਿਧਰੇ, ਅਤੇ ਕਹਿੰਦਾ ਤੁਹਾਡਾ ਨਰ ਬਹਿਣ ਡਿਆ। ਮੈਂ ਕਿਹੜਾ ਨਰ, ਕਹਿੰਦਾ ਜਿਹੜਾ ਸਵੇਰੇ ਡਾਇਆ ਤੂੰ। ਹਾਂ ਮੈਂ ਕਿਹਾ ਯਾਰ ਅਸੀਂ ਤਾਂ ਉਹਦੀ ਉਮੀਦ ਲਾ ਕੇ ਆ ਗਏ ਸਾ ਕਿ ਯਾਰ 2-3 ਘੰਟੇ ਵਧਣਾ ਸੀ, ਉਹ 6 ਘੰਟੇ ਵੱਧ ਗਿਆ। ਉਹ 6 ਬੈਠਾ, 6:20 ਮਿੰਟਾਂ 'ਤੇ। ਮੈਂ ਕਿਹਾ ਯਾਰ ਕਿਧਰੇ ਕਿਧਰੇ ਨਾ ਕਿਸੇ ਕਬੂਤਰ 'ਤੇ ਉਹ ਚੱਲਦੀ ਹੈ ਕੰਮ, ਦਵਾਈ ਚੁੱਕ ਲੈਂਦਾ ਕੋਈ ਕਬੂਤਰ ਐਸਾ ਜਿਹੜਾ ਕਿ ਸਮਝੋ ਕਿ ਬੈਗ ਮਾਰੀ ਹੈ ਜਿਹਨੇ ਕਬੂਤਰ ਨੇ, ਇਹ ਤੁਸੀਂ ਸਹੀ ਕਿਹਾ, ਜਿਹਨੇ ਬੈਗ ਮਾਰੀ ਹੋਏ ਉਹ ਰਿਵਰਸ ਹੋ ਜਾਂਦਾ, ਉਹ ਅੱਗੇ ਚੱਲ ਜਾਂਦਾ, ਉਹ ਵੀ ਕੋਈ ਕਿਧਰੇ। ਉਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਹਨੇ ਉੱਡਣਾ ਸ਼ਾਮ ਤੱਕ, ਨਹੀਂ ਉਹ ਤੁੱਕਾ ਆ ਤੁੱਕਾ ਲੱਗ ਜਾਂਦਾ। ਤੇ ਬਾਕੀ ਸਰਦਾਰ ਨੂੰ ਬਾਕੀ ਤੇ ਉਸ ਤੋਂ ਕਹਿੰਦਾ ਮਤਲਬ ਹੈਗਾ ਸੀ, ਓਏ ਅਸਲ ਤੈਨੂੰ ਗੱਲ ਤੈਨੂੰ ਤੇਰੇ ਕੋਲ ਭਾਇਆ ਆਵੇ ਅੱਛੇ ਕਬੂਤਰ ਕੋ ਵੀ ਨਹੀਂ ਕਹਿ ਸਕਦੇ ਸ਼ਾਮ ਬੈਠੇਗਾ, ਠੀਕ ਹੈ ਨਾ, ਇਹ ਆਪਕੀ ਮਿਹਨਤ ਹੋਤੀ ਹੈ, ਇਹ ਤੁੱਕਾ ਹੋਤਾ ਹੈ, ਇਹ ਆਪ ਗਰੰਟੀ ਕੇ ਸਾਥ ਨਹੀਂ ਕਹਿ ਸਕਤੇ, ਇਹ ਮੈਂ ਕਬੂਤਰ ਇਤਨੇ ਵਜੇ ਆ ਕੇ ਇਤਨੇ ਵਜੇ ਹੀ ਬੈਠੇਗਾ, ਮਿਲਤਾ ਜੁਲਤਾ ਤੋਂ ਬੈਠ ਜਾਂਦਾ ਨਾ, ਮਿਸਾਲ ਮੇਰਾ ਕਬੂਤਰ 5 ਵਜੇ ਬੈਠ ਗਿਆ, ਅੱਛਾ ਮੈਂ ਕਬੂਤਰ 5 ਵਜੇ ਬੈਠਾ ਪਿਆ, ਚਲੋ ਮੈਂ ਛੇੜਾਂਗਾ 3 ਵਜੇ ਬੈਠ ਮਾਰੇਗਾ। ਦੇਖੋ ਮੇਰੀ ਗੱਲ ਸੁਣੋ, ਤੂੰ ਛਾਤੇ ਵੇਖ ਕੇ ਆਇਆ ਸੀ ਕਬੂਤਰ, ਜਾਂ ਮੈਂ ਤੁਹਾਨੂੰ ਹਲੇ ਵੀ ਕਹਿਣਾ ਮੇਰੇ ਨਾਲ ਸੁਬਹ ਲੱਗੇ, ਚਲੋ ਕਿਆ ਕਰੋ, ਤੁਸੀਂ ਮਾਰ ਕੇ ਵੇਖ ਲਓ, ਲੁਕਾ ਕੇ ਵੇਖ ਲਓ, 2 ਘੰਟੇ ਉੱਡਦੇ ਅਸੀਂ ਜ਼ਿਆਦਾ ਨਹੀਂ ਉੱਡਣਗੇ ਸਾਡੇ ਕਬੂਤਰ, ਜਾਓ ਆਪਣੀ ਵੀ ਤਾਂ ਠੀਕ ਹੈ ਨਾ, ਤਾਂ ਆਪਕੇ ਕੌਣ ਸੇ ਬੈਠੇ ਹੋ, 3 ਵਜੇ ਬੈਠੇ, 3 ਵਜੇ ਬੈਠੇ, 2:55 ਮੇ ਬੈਠੇ ਹੈ ਨਾ, ਆਹੋ 3 ਨਹੀਂ ਹੋ ਗਏ, 5-4 ਮਿੰਟ ਦਾ ਕਿਆ ਹੈ, ਚਲੋ 2 ਆਪ ਨਾ ਅੱਲਾਹ ਤਾਲਾ ਪੇ ਜੋ ਤਵੱਕਲ ਰੱਖੇ, ਠੀਕ ਹੈ ਨਾ, ਔਰ ਅੱਛੀ ਕੀ ਉਮੀਦ ਰੱਖੇ, ਅੱਲਾਹ ਪਾਕ ਖੁਦ ਬ ਖੁਦ ਹੀ ਜੋ ਹੈ ਨਾ ਯੇ ਨਾ ਸ਼ੋਅ ਕਰੇ ਕਿ ਹਮ ਕੋਈ ਸਪੋਂਸਰ ਢੂੰਡ ਰਹੇ ਹਾਂ, ਅੱਲਾਹ ਪਾਕ ਜੋ ਹੈ ਵੋ ਖੁਦ ਹੀ ਆਪਕੋ ਜੋ ਹੈ ਵੋ ਦੇ ਦੇਤੇ ਹੈ, ਲੇਕਿਨ ਕੋਸ਼ਿਸ਼ ਕਰਨੇ ਕਿ ਅੱਲਾਹ ਪਾਕ ਆਪਣੀ ਜਨਾਬ ਸੇ ਦੇ, ਠੀਕ ਹੈ ਨਾ, ਆਪ ਆਪਣੇ ਪਾਸ ਸੇ ਜੋ ਹੈ ਵੋ ਖਰਚ ਕਰੇ, ਅੱਲਾਹ ਪਾਕ ਕਿਸੇ ਕੋ ਕਿਸੇ ਕੋ ਅੱਲਾਹ ਦਾ ਜਿਹੜਾ ਦਿੰਦਾ ਉਹ ਤਾਂ ਵਾਪਸ ਮੰਗਦਾ ਹੀ, ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਜੋ ਮੇਰੇ ਸਾਦਾ ਮੋਹਤਰਮ ਨੇ ਕਿਹਾ, ਕਿਉਂਕਿ ਸਾਡੇ ਵੀ ਉਸਤਾਦ ਨੇ ਕਾਬਲੇ ਇਤਰਾਮ ਨੇ ਫਿਆਜ਼ ਭਾਈ ਨੇ, ਪਹਿਲੀ ਗੱਲ ਇਹ ਕਿ ਮੈਂ ਹਮੇਸ਼ਾ ਸੋਹਣੇ ਆਪਣੇ ਅੱਲਾਹ ਪਾਕ ਕੇ ਮੰਗਾ, ਇਨਵੈਸਟਰ ਮੇਰੇ ਕੋਲ ਵੀ ਕੋਈ ਨਹੀਂ ਹੈਗਾ, ਅਗਰ ਜਦੋਂ ਕੋਈ ਸਾਬਤ ਕਰਦੇ ਤਾਂ ਫੇਰ ਮੇਰੇ 4-5 ਭਰਾ ਦੋਸਤ ਨੇ, ਅਸੀਂ ਸਾਡਾ ਉਹਨਾਂ ਦਾ ਸ਼ੌਕ ਹੈ, ਸਾਡੇ ਕੋਲ ਸਪੋਂਸਰ ਨਾ ਸੀ ਕਦੀ ਮੰਗਿਆ, ਉਹ ਜਿੰਨੀ ਦੇਰ ਜ਼ਿੰਦਗੀ ਉਹਨੇ ਤਾਂ ਸ਼ੌਕ ਕਰਾਂਗੇ, ਨਹੀਂ ਤਾਂ ਹੱਥ ਖੜਾ ਕਰਾਂਗੇ, ਸਕੂਨ ਨਾਲ ਸੋ ਜਾਂਗੇ, ਨਹੀਂ ਤਾਂ ਸਾਡੇ ਭਰਾ ਦੋਸਤ ਹੈਗੇ ਨੇ ਉਹਦਾ ਸ਼ੌਕ ਕਰ ਲਾਂਗੇ। ਜਿਸ ਟਾਈਮ ਮੈਨੇ ਬਾਜ਼ੀਆਂ ਉਡਾਣੀ ਸ਼ੁਰੂ ਕੀ ਥੀ ਨਾ, ਉਸ ਟਾਈਮ ਮੇਰੇ ਪਾਸ ਵੀ ਕੋਈ ਬੰਦਾ ਨਹੀਂ ਥਾ,
ਠੀਕ ਹੈ, ਮੇਰੀ ਮਕੈਨਿਕੋਂ ਕੀ ਦੁਕਾਨ ਤੀ, ਮੋਟਰ ਮਕੈਨਿਕ ਕੀ, ਠੀਕ ਹੈ, ਮੈਨੇ ਆਪਣਾ ਕਾਰੋਬਾਰ ਇਤਨਾ ਕੁ ਤਬਾਹ ਕੀਆ ਕਿ ਦੋਸਤੋ ਕਿ ਮੈਂ ਆਪਕੋ ਬਤਾ ਨਹੀਂ ਸਕਤਾ, ਇਤਨਾ ਬੜਾ ਕਾਰੀਗਰ ਆਪਕੋ ਮਿਲੇਗਾ ਨਹੀਂ ਲਾਹੌਰ ਮੇਂ ਕਿ ਮੈਂ ਮੋਟਰਸਾਈਕਲ ਕੇ ਪਾਸ ਸੇ ਵੀ ਗੁਜ਼ਰ ਜਾਤਾ ਥਾ ਤੋ ਮੋਟਰਸਾਈਕਲ ਸਹੀ ਹੋ ਜਾਤੀ, ਠੀਕ ਹੈ, ਇਤਨਾ ਬੜਾ ਮਕੈਨਿਕ ਹੋ ਕੇ। ਆਪ ਤੋ ਦੋਸਤੋ ਅਭੀ ਮੇਰੇ ਸਾਥ ਵੀਡੀਓ ਮੇਂ ਜੁੜੇ ਵਗੈਰਾ ਫਿਆਜ਼ ਭਾਈ ਮੇਰੇ ਭਾਈ ਵੀ ਹੈ ਬੜੇ, ਠੀਕ ਹੈ, ਇੱਕ ਮੇਰਾ ਘਰ ਆਉਣਾ ਜਾਣਾ ਸਮਝ ਲਓ ਕਿ ਘਰੇਲੂ ਮਸਲੇ ਹੈ, ਭਾਈ ਹੈ ਹਮਾਰੇ, ਫੈਮਲੀ ਬਹੁਤ ਜ਼ਿਆਦਾ ਇਨਕੇ ਸਾਥ ਤਲਕਾਤ ਹੈ, ਇਨਕੋ ਪਤਾ ਹੈ ਕਿ ਮੈਂ ਕਿਤਨਾ ਬੜਾ ਮਕੈਨਿਕ ਥਾ ਔਰ ਕਿਤਨਾ ਬੜਾ ਕਾਰੋਬਾਰ ਮੈਨੇ ਕਬੂਤਰੋਂ ਕੀ ਖਾਤਰ ਤਬਾਹ ਕੀਆ। ਜਿਸ ਟਾਈਮ ਮੈਨੇ ਲਾਸਟ ਟਾਈਮ ਆਪਣਾ ਸੈਟਅਪ ਵਗੈਰਾ ਘਰ ਸੇ ਤਿਆਰ ਕੀਆ, ਉਸ ਟਾਈਮ ਮੈਨੇ ਪਹਿਲੀ ਬਾਜ਼ੀ ਉਡਾਈ ਹੈ ਫਿਆਜ਼ ਭਾਈ ਮੇਰੇ ਸਾਥ ਤੇ, ਅਲਹਮਦੁਲਿਲਾ ਮੈਨੇ ਮੀਆਂ ਮੀਰ ਕਲੋਨੀ ਕੋ ਜਿੱਤਨੇ ਨਹੀਂ ਦੀਆ ਔਰ ਮੈਨੇ ਵਨ ਸੈਡ ਚੌਕੇ ਮਾਰੇ ਹੈ ਲੋਕੋ ਕੋ, ਸਾਤ ਸਾਤ ਵਜੇ ਕਬੂਤਰ ਕੇ ਮੇਰੇ ਪਰਚੇ ਤੇ। ਦੂਸਰੀ ਬਾਤ ਹੈ ਫਿਰ ਮੈਨੇ ਤਾਹਰ ਸ਼ਾਹ ਕੀ ਛੱਤ ਉਡਾਈ, ਕੋਈ ਛੱਤੇ ਉਡਾਈ ਤਾਹਰ ਸ਼ਾਹ ਕੀ ਛੱਤ ਪੇ ਸੇ ਜਬ ਮੈਨੇ ਬਾਜ਼ੀਆਂ ਉਡਾਈਆਂ ਨਾ, 10 ਵਾਰ ਜੇੜ ਕੇ ਵੀ ਉਡਾਇਆ, ਵਿਸਾਖ ਕੇ ਵੀ ਉਡਾਇਆ, ਚੇਤਰ ਕੇ ਵੀ ਉਡਾਇਆ, ਅਲਹਮਦੁਲਿਲਾ ਸ਼ੁਕਰ ਅੱਲਾ ਪਾਕਾ, ਜਬ ਤੱਕ ਵੀ ਮੇਰੇ ਪਾਸ ਕੋਈ ਭਾਈ ਐਸਾ ਨਹੀਂ ਥਾ ਮੇਰੇ ਸਾਥ ਸਹਾਰਾ ਦੇਣ ਵਾਲਾ, ਠੀਕ ਹੈ, ਹਾਂ ਮੈਂ ਥਾ ਔਰ ਤਾਹਰ ਸ਼ਾਹ ਥੇ, ਕੁਛ ਦੋਸਤ ਸਾਥ ਥੇ, ਲੇਕਿਨ ਹਮਨੇ ਉਧਰ ਮੈਨੇ ਮਿਹਨਤ ਕੀ, ਮਿਹਨਤ ਕਾ ਸਿਲਾ ਲੋਗੋਂ ਨੇ ਦੇਖਾ ਕਿ ਯਾਰ ਯੇ ਸਾਜਿਦ ਭਾਈ ਕੇ ਪਾਸ ਯਾਰ ਇਤਨੇ ਵਸਾਇਲ ਨਹੀਂ ਹੈ ਤੋ, ਲੇਕਿਨ ਜਨੂਨੀ ਬੰਦਾ ਯਾਰ ਯੇ ਕਬੂਤਰ ਉਡਾਉਣਾ ਜਾਣਦਾ ਹੈ। ਅਲਹਮਦੁਲਿਲਾ ਸ਼ੁਕਰ ਅੱਲਾ ਪਾਕ ਕਾ, ਮੈਨੇ 27 ਕੱਪ ਮੈਨੇ ਕੋਈ ਐਸਾ ਸੀਜ਼ਨ ਨਹੀਂ ਹੈ ਜਿਸ ਮੇਂ ਮੈਨੇ ਕੱਪ ਵਿਨਰ ਨਾ ਕੀ ਹੋ ਔਰ ਅਲਹਮਦੁਲਿਲਾ ਅਭੀ ਮੇਰੇ ਸ਼ਗਿਰਦ ਜੋਨ ਸੇ ਹੈ, ਅਭੀ ਕੱਪੋਂ ਮੇਂ ਆਏ ਹੂਏ ਹੈ ਕਿ ਦੋਸਤੋ ਯੇ ਨਹੀਂ ਹੈ ਕਿ ਕੱਪੋਂ ਕਾ ਮੂੰਹ ਅੱਲਾ ਪਾਕ ਨੇ ਮੁਝੇ ਦਿਖਾਇਆ ਹੂਆ ਹੈ, ਅਗਰ ਮੈਂ ਕਿਸੀ ਮਾੜੀ ਛੱਤ ਪੇ ਵੀ ਚੜ੍ਹ ਦਿੱਤਾ ਨਾ, ਅੱਲਾ ਪਾਕ ਨੇ ਇਤਨਾ ਕੁ ਸ਼ਫਾ ਔਰ ਇਤਨੀ ਅੱਲਾ ਪਾਕ ਕੀ ਰਹਿਮਤ ਹੈ, ਗੱਬੀ ਮੰਗਾ ਮੈਨੇ ਅੱਲਾ ਸੇ ਮੰਗਾ, ਅੱਲਾ ਪਾਕ ਹੀ ਜੋਨ ਸੇ ਨਾ, ਅੱਲਾ ਪਾਕ ਨੇ ਜੋਨ ਸਾ ਨਾ ਮੁਝੇ ਇਸ ਜੋਗਾ ਬਣਾਇਆ ਤੋ ਲੋਕ ਮੇਰੇ ਸੇ ਪਿਆਰ ਕਰਨਾ ਸ਼ੁਰੂ ਹੈ ਤੋ ਯੇ ਬਾਤ ਹੈ। ਇਸ ਤਰੀਕੇ ਸੇ ਸਾਥ ਲੋਕ ਮੇਰੇ ਸਾਥ ਜੁੜੇ ਹੈ, ਉਹਨਾਂ ਨੇ ਕਹਾ ਸਾਜਿਦ ਭਾਈ ਆਪ ਘਰ ਵਾਲੀ ਛੱਤ ਬਣਾਓ ਤੋ ਆਪਕਾ ਸਾਥ ਸ਼ੋਅ ਕੰਮ ਕਰਾਏਂਗੇ ਔਰ ਹਮਾਰਾ ਸ਼ੋਅ ਕਰਾਓ, ਆਪ ਜਨੂਨੀ ਬੰਦੇ ਹਮੇ ਪਤਾ ਕਿ ਆਪ ਹਮਾਰਾ ਸ਼ੋਅ ਅੱਛਾ ਕਰੋ। ਆਪ ਇਨਕੋ ਬਤਾਏ ਨਾ ਕਿ ਭਈ ਆਪ ਲੋਕ ਜੋ ਮੇਰੇ ਸਾਥ ਜੁੜੇ ਹੈ ਨਾ ਉਹ ਮੇਰੀ ਪਰਫਾਰਮੈਂਸ ਦੇਖ ਕੇ ਜੁੜੇ ਹੈ, ਠੀਕ ਹੈ ਨਾ, ਮੈਂ ਕੋਈ ਢੂੰਡ ਰਹੇ ਨਹੀਂ ਗਿਆ, ਢੂੰਡਨੇ ਨਹੀਂ ਗਿਆ ਥਾ, ਇਹ ਮੇਰੇ ਭਾਈ ਹੈ, ਕੋਈ ਭਾਈ ਹੈ। ਦੋਸਤੋ ਬਾਅਦ ਸਪੌਂਸਰ ਦੀ ਸਟਾਰਟ ਹੋਈ ਹੈ ਤੋ ਉਹਨਾਂ ਨੇ ਬੋਲਿਆ ਕਿ ਸਪੌਂਸਰ ਢੂੰਡੇ, ਬਰਹਾਲ ਮੈਨੇ ਤੋ ਨਹੀਂ ਕਿਹਾ ਕਿ ਮੈਨੇ ਸਪੌਂਸਰ ਢੂੰਡਣਾ, ਠੀਕ ਹੈ, ਤੋ ਸ਼ਾਨੀ ਭਾਈ ਨੇ ਵੀ ਕੋਈ ਬਾਤ ਕਰਦੀ ਹੈ, ਦੇਖੇ ਔਨ ਕੈਮਰਾ ਇਨਸਾਨ ਬਾਤੇ ਕਰਦੇ ਤਾਂ ਬਾਅਦ ਮੇਂ ਇਨਸਾਨ ਕੋ ਦੁੱਖ ਹੋਤਾ ਯਾਰ ਕਿ ਇਹ ਬਾਤੇਂ ਕਿਉਂ ਕੀ ਹੈ। ਦੇਖੇ ਕਿਸੀ ਕੀ ਪਰਫਾਰਮੈਂਸ ਪੇ ਕੋਈ ਬਾਤ ਨਹੀਂ ਕਰਨੀ ਚਾਹੀਏ, ਬੇਸ਼ੱਕ ਦੇਖੇ ਬੜੇ ਬੜੇ ਉਸਤਾਦ ਕੋ ਕਬੂਤਰ ਸੁਬਹ ਬੈਠ ਜਾਤੇ ਹੈ, ਠੀਕ ਹੈ, ਹਮਾਰੇ ਬੈਠ ਕੇ ਅਗਰ ਮੈਂ ਜਿੱਤਾ ਹੋਤਾ ਆਪਕੇ ਅਲਫਾਜ਼ ਚੇਂਜ ਹੋਤੇ, ਆਪਨੇ ਕਹਿਣਾ ਥਾ ਯਾਰ ਕਿਆ ਬਾਤ ਹੈ ਯਾਰ ਆਪਕੀ ਕਿਆ ਬਾਤ ਹੈ। ਅਲਹਮਦੁਲਿਲਾ ਹਾਰਨੇ ਕੇ ਬਾਅਦ ਵੀ ਮੈਂ ਆਪਕੋ ਸੱਚੀ ਬਾਤ ਬਤਾ, ਦਲੇਰੀ ਹੈ ਯਾਰ, ਦਲੇਰੀ ਹੈ, ਹਾਰਨੇ ਕੇ ਬਾਅਦ ਵੀ ਮੁਝੇ ਕਾਲੇ ਆਈ ਹੈ, ਮੈਂ ਔਨ ਵੀਡੀਓ ਉਤਾਰ ਰਹਾ ਹੂੰ, ਮੈਂ ਉਹਨਾਂ ਕੋ ਮਨਾ ਕੀਆ ਔਰ ਉਹ ਮੇਰੀ ਵੀਡੀਓ ਦੇਖ ਰਹੇ ਹੋ, ਇਸ ਵੀਡੀਓ ਕੇ ਨੀਚੇ ਲਾਜ਼ਮੀ ਕਮੈਂਟ ਕਰੇ ਜੋ ਹਮਾਰੇ ਭਾਈ ਹੈ ਯੂਕੇ ਵਾਲੇ, ਉਨਕੋ ਮੈਨੇ ਕਿਆ ਅਗੇ ਸੇ ਬੋਲਾ ਹੈ, ਵੋ ਵੀ ਆਪਨੇ ਆਪਣੇ ਇਮਾਨ ਸੇ ਲਿਖਣਾ ਕਿ ਆਪ ਮੈਨੇ ਆਪਕੋ ਕਿਆ ਅਗੇ ਸੇ ਬੋਲਾ ਹੈ ਕਿ ਭਾਈ ਹਮੇਂ ਕਿਸ ਚੀਜ਼ ਕੀ ਜ਼ਰੂਰਤ ਨਹੀਂ ਹੈ, ਅੱਲਾ ਹਮੇਂ ਦੇ ਰਹਾ ਹੈ ਜਿੱਥੇ ਤੱਕ ਹਮਾਰੀ ਹਿੰਮਤ ਹੋ ਗਈ ਹਮ ਕਰੇਂਗੇ। ਬਰਾ ਇਹਨਾਂ ਨੇ ਪਰਫਾਰਮੈਂਸ ਕੀ ਬਾਤ ਕੀ ਯਾਰ, ਹਾਰ ਜੀ ਨਸੀਬੋ ਕੀ ਹੋਤੀ ਹੈ, ਦੂਸਰੀ ਬਾਅਦ ਇਹਨਾਂ ਨੇ ਬਾਤ ਕੀ ਕਿ ਯਾਰ ਹਮਾਰਾ ਨੁਕਸਾਨ ਹੋ, ਬੜਾ ਨੁਕਸਾਨ ਕੀ, ਨੁਕਸਾਨ ਤਾਂ ਹਮਨੇ ਵੀ ਕਰ ਲਿਆ ਆਪਕੇ ਸਾਹਮਣੇ, ਨੁਕਸਾਨ ਯਾਰ ਕਬੂਤਰਬਾਜ਼ੀ ਮੇਂ ਹੋਤਾ ਹੀ ਨੁਕਸਾਨ ਹੈ, ਇਹ ਪਹਿਲੀ ਦਫਾ ਵੀ ਤਾਂ ਨੁਕਸਾਨ ਕਰ ਲਿਆ, ਪਹਿਲੀ ਦਫਾ ਮੇਂ ਆਪ ਇੱਧਰ ਕਾਰੋਬਾਰ ਮੈਨੇ ਵੀ ਤਬਾਹ ਕਰ ਲਿਆ, ਮੈਂ ਇੱਧਰ ਆਇਆ ਹਾਂ ਯਾਰ, 2 ਮਹੀਨੇ ਆਸਤੇ ਕਾਰੋਬਾਰ ਤਬਾਹ ਕਰ ਲਿਆ ਮੇਰੇ ਤੋਂ, ਓਏ ਇੱਕ ਮਿੰਟ ਯਾਰ ਹੋ ਤੁਸੀਂ ਗੱਲ ਕਰ ਲਈ, ਮੈਨੂੰ ਵੀ ਥੋੜੀ ਗੱਲ ਆਂ ਕਰਨ ਦੇ ਯਾਰ, ਹੁਣ ਛਾਨੀ ਤੇ ਨਾ, ਮੇਰੇ ਸਰਦਾਰ ਭਾਈ ਨੇ ਗੱਲ ਕੀਤੀ ਹੈ ਤੇ ਸਪੋਰਟਸਮੈਨ ਦੇਖੋ ਸਰ ਕਹਿੰਦਾ ਮਤਲਬ ਕਿ ਵੈਸਟਰ ਤੇ ਮੇਰੇ ਕੋਲ ਵੀ ਨਹੀਂ ਹੈਗਾ, ਮੈਂ ਵੀ ਆਪਣੇ ਵਿੱਚ ਲੈ ਕੇ ਆਇਆ ਵਾਂ, ਤੁਸੀਂ ਇਹਦਾ ਦੁੱਖ ਦਾ ਗੁੱਸਾ ਨਾ ਕਰੋ ਕਿ ਤੁਸੀਂ ਹਾਰ ਗਏ ਹੋ, ਮੈਂ ਵੀ ਕਹਿ ਰਿਹਾ ਮੇਰੇ ਕੋਲ ਵੈਸਟਰ ਨਹੀਂ ਹੈਗਾ, ਉਹਦੇ ਕੋਲ ਵੀ ਨਹੀਂ ਹੈਗਾ, ਤੇ ਇਹਦਾ ਮਤਲਬ ਕਿ ਸਪੋਰਟਸਮੈਨ ਨਹੀਂ ਹੈਗਾ, ਮੈਂ ਤੇ ਇੱਕ ਵੈਸੇ ਨੋਰਮਲੀ ਗੱਲ ਕੀਤੀ ਹੈ ਕਿ ਦੇਖੋ ਜਿਸ ਤਰ੍ਹਾਂ ਹੁਣ ਇਹਨਾਂ ਨੇ ਸਾਜਿਦ ਭਾਈ ਨੇ ਕੀ ਕਿਹਾ, ਸਪੋਰਟਸਮੈਨ ਸੀ ਨਾ, ਅਗਰ ਸਪੋਰਟਸ ਦਾ ਮੁਜ਼ਾਹਰਾ ਕੀਤਾ ਉਹਨਾਂ ਨੇ ਆਪਣਾ ਆਪ ਦਿਖਾਇਆ ਕਿ ਭਾਈ ਮੈਂ ਅੱਜ ਜੋਗਾ ਹੈਗਾ ਵਾਂ, ਲੇਕਿਨ ਬੈਕ ਨਹੀਂ ਹੈਗੀ ਕਿ ਮੈਂ ਸ਼ੋਅ ਕਰ ਸਕਾਂ ਦੁਨੀਆ ਨੂੰ ਉਹ ਚੀਜ਼ ਦਿਖਾ ਸਕਾਂ,
ਅਗਰ ਕੋਈ ਭਰਾ ਜਾਂ ਕੋਈ ਉਹਦੇ ਨਾਲ ਮਿਲ ਗਿਆ ਇਹ ਅੱਲਾ ਪਾਕ ਨੂੰ ਵਸੀਲਾ ਹੀ ਬਣਾਉਣਾ ਹਾਰਨ ਵਾਲਾ ਹੀਰਾ ਹੁੰਦਾ ਯਾਰ ਹਾਰਨ ਵਾਲਾ ਹੀਰਾ ਜੇ ਤੁਸੀਂ ਗੱਲ ਪਹਿਲੇ ਨੀ ਕਹੀ ਉਹ ਯਕੀਨ ਕਰੋ ਮੈਨੂੰ ਯੂਕੇ ਦਾ ਨਾਮ ਨੀ ਸਹੀ ਆ ਰਿਹਾ ਯੂਕੇ ਰਹਿੰਦੇ ਨੇ ਭਾਈ ਉਹ ਵੀ ਸਰਦਾਰ ਮੇਰੇ ਕੋਲ ਤੂੰ ਵੀ ਭੁੱਲ ਜਾਣਾ ਮੇਰੀ ਯਾਦਾਸ਼ ਥੋੜੀ ਕਮਜ਼ੋਰ ਹੈ ਪਰ ਹਾਲ ਉਹਨਾਂ ਨੇ ਨਾ ਇੱਕ ਗੱਲ ਕਹੀ ਆ ਤੂੰ ਪਰੇਸ਼ਾਨ ਨੀ ਹੋਣਾ ਤੈਨੂੰ ਕਿਸੇ ਚੀਜ਼ ਦੀ ਕੋਈ ਟੈਨਸ਼ਨ ਮੈਨੂੰ ਦੱਸ ਮੈਂ ਉਹਨਾਂ ਨੂੰ ਅੱਗੋਂ ਇਹੀ ਕਿਹਾ ਮੈਂ ਕਿਹਾ ਤੁਹਾਡੀ ਵੀ ਤੁਸੀਂ ਫੋਨ ਕਰਤਾ ਤੁਸੀਂ ਇਹੀ ਉਹਨੇ ਕਿਹਾ ਤੂੰ ਹਾਰਿਆ ਵੀ ਜਿੱਤਿਆ ਵਰਗਾ ਨਸਲੀ ਕੋਈ ਕੋਈ ਹੁੰਦਾ ਹੀ ਮੋਢਾ ਸਾਰੇ ਲਾਉਂਦੇ ਜਦੋਂ ਦੇਖਦੇ ਬੰਦਾ ਡਿੱਗਣ ਵਾਲਾ ਦੌੜਦੇ ਗੱਲ ਕੀਤੀ ਸਾਰੇ ਦੋਸਤ ਭਰਾ ਬਣ ਕੇ ਆ ਮੈਂ ਤੈਨੂੰ ਕਿਹਾ ਨਸਲੀ ਕੋਈ ਕੋਈ ਹੁੰਦਾ ਹੀ ਵੱਡੀ ਗੱਲ ਕੀਤੀ ਬਸ ਬੜੀ ਗੱਲ ਛਾਣਾ ਜੀ ਬਸ ਉਹ ਮੈਂ ਉਹਨਾਂ ਨੂੰ ਦੇਖੋ ਨਾ ਲੈ ਛਾਣੇ ਤੇਰੀ ਗੱਲ ਤੇ ਬਿਲਕੁਲ ਗੱਲ ਤੁਹਾਡੀ ਬਿਲਕੁਲ ਠੀਕ ਹੈ ਸਾਰੇ ਹਰ ਬੰਦੇ ਦੇ ਇੱਕ ਨਹੀਂਗਾ ਹਰ ਬੰਦਾ ਸਾਰੇ ਦਾ ਦੇਗਾ ਨਹੀਂ ਦੇਗਾ ਨਹੀਂ ਦੇਗਾ ਮੈਨੂੰ ਵੀ ਇਸ ਚੀਜ਼ ਦਾ ਪਤਾ ਉਹਨਾਂ ਦੀ ਮੁਹੱਬਤ ਤੇ ਪੁੱਛ ਲੈਂਦੇ ਨੇ 30 ਫੋਨ ਆਏ ਨੇ ਪੁੱਛ ਲੈਂਦੇ ਨੇ ਤੁਹਾਨੂੰ ਦੱਸਾਂ ਜਦੋਂ ਬਾਜ਼ੀ ਲਈ ਉਹਨੂੰ 30 ਫੋਨ ਆਏ ਨੇ ਤੁਹਾਨੂੰ ਸ਼ਾਇਦ ਪਹਿਲੇ ਵੀ ਦੱਸੀ ਸੀ ਇਹ ਗੱਲ ਹਰ ਬੰਦਾ ਦੀ ਸਾਰਾ ਦੇ ਯਾਰ ਤੂੰ ਪੁੱਛ ਰਿਹਾ ਕੀ ਹੈ ਸਰਦਾਰ ਸਾਹਿਬ ਦਾ ਕੌਣ ਕਲਣ ਕੋ ਭਾਈਆ ਲਾਇਆ ਤੇ ਸਹੀ ਬਾਜ਼ੀਆਂ ਉਡਾ ਓ ਯਾਰ ਗੱਲ ਪਤਾ ਕੀ ਹੈ ਹੁਣ ਤੂੰ ਸਾਡੇ ਕੋਲ ਆਇਆ ਮੈਂ ਤੂੰ ਕੀ ਗੱਲ ਕੀਤੀ ਹੈ ਅਗਲੇ ਸਾਲ ਦੀ ਤੂੰ ਕਿਹਾ ਜੇ ਤੇਰਾ ਦਿਲ ਕਰਦਾ ਕਰ ਲਾਂਗੇ ਮੈਂ ਕਿਹਾ ਤੇਰਾ ਦਿਲ ਬੰਦੇ ਉਡਾ ਲੈ ਕਿਉਂਕਿ ਮੈਨੂੰ ਇਹ ਹੁੰਦਾ ਸ਼ਕੀਨ ਬੰਦਾ ਮੈਨੂੰ ਤੇਰਾ ਮਜ਼ਾ ਨਹੀਂ ਆਇਆ ਠੀਕ ਹੈ ਮੈਂ ਅਗਰ ਦੂਸਰੇ ਨੂੰ ਹਾਰਿਆ ਚਲੋ ਉਹ ਸਾਡੇ ਕਾਰਨ ਸੀ ਮੇਰੇ ਕੋਈ ਆਪਣੇ ਮਾਮਲਾ ਸੀ ਜਿਹੜੇ ਮੈਂ ਨਹੀਂ ਉਡਾਇਆ ਲੇਕਿਨ ਗੱਲ ਇਹ ਤਿਆਰੀ ਕਰ ਭਾਵੇਂ ਸਾਲ ਬਾਅਦ ਆ 2 ਸਾਲ ਬਾਅਦ ਯਾਰ ਸਾਡਾ ਜਿਹੜਾ ਆਇਆ ਤਾਂ ਹੁੰਦਾ ਨਹੀਂ ਸਹੀ ਬਾਤ ਬੋਲੀ ਜੋ ਹਮ ਲੋਗੋ ਨੇ ਆਪਕੇ ਬਾਰੇ ਮੇਂ رائے ਰੱਖੀ ਵੀ ਥੀ ਨਾ ਉਹ ਗਲਤ ਹੋ ਗਈ ਕੁਝ ਗਲਤ ਕਰ ਸਕਦਾ ਗੱਲ ਇਹ ਮੇਰੀ ਨਹੀਂ ਇਹ ਆਪਕੋ ਐਪਰੀਸ਼ੀਏਟ ਕਰ ਮੇਰੀ ਨਹੀਂ ਹੈਗੀ ਮੈਂ ਨਾ ਕਿ ਨਾਲ ਸਾਡੇ ਬਾਰੇ ਵੀ ਗੱਲ ਕਰਿਆ ਹੁਣ ਤੇ ਲਾਓ ਕੈਮਰਾ ਉਧਰ ਫੇਰਿਆ ਅਜੇ ਸਾਰੀ ਗੱਲ ਨੈਗੇਟਿਵ ਹੀ ਗੱਲਾਂ ਲਾਣੀ ਪੋਜ਼ਿਟਿਵ ਹੀ ਲਾ ਦਿਓ ਦੋਸਤੋ ਜੋ ਹੈ ਹਮਾਰੀ ਸਭ ਕੀ ਜੋ رائے ਜੋ ਥੀ ਨਾ ਸਰਦਾਰ ਭਾਈ ਕੇ ਮਾਮਲੇ ਮੇਂ ਇਹ ਥੀ ਕਿ ਯਾਰ ਇਹ ਜੋ ਹੈ ਨਾ ਇਹ ਬੰਦਾ ਦਰਮਿਆਨ ਮੇਂ ਜੋ ਹੈ ਉਹ ਸਕਿਪ ਹੋ ਜਾਏਗਾ ਹੋ ਸਕਦਾ ਹੈ ਇਹ ਬਾਜ਼ੀਆਂ ਦਾ ਭੁਗਤਾਨ ਵਗੈਰਾ ਵੀ ਨਾ ਕਰੇ ਚਾਹੇ ਇੱਕ ਮਿੰਟ ਯਾਰ ਚੁੱਪ ਤੋ ਇਹ ਨਾ ਆਰਾਮ ਸੇ ਜੋ ਹੈ ਉਹ ਮੈਂ ਕਹ ਲੇ ਕਿ ਲੈਫਟ ਰਾਈਟ ਹੋ ਜੇ ਤੋ ਦੋਸਤੋ ਹਮ ਲੋਕ ਆਪਣੀ ਜਗ੍ਹਾ ਪੇ ਗਲਤ ਥੇ ਇਹ ਠੀਕ ਥੇ ਠੀਕ ਨਾ ਇਹ ਚੱਲ ਕੇ ਹਮਾਰੇ ਪਾਸ ਆ ਗਏ ਹਮੇ ਬਾਜ਼ੀਆਂ ਵਾਲਾ ਦੇਣੇ ਕੇ ਲੀਏ ਤੋ ਇਹਨਾਂ ਨੇ ਜੋ ਹਮਾਰੀ ਹਮਾਰੇ ਜ਼ਿਹਨ ਕੇ ਅੰਦਰ ਜੋ ਹੈ ਵੋ ਇੱਕ ਸਕੈਚ ਬਣਾ ਹੁਆ ਥਾ ਜੋ ਗਲਤ ਫਹਿਮੀ ਜੋ ਥੀ ਨਾ ਇਹਨਾਂ ਨੇ ਹਮਾਰੀ ਗਲਤ ਫਹਿਮੀ ਦੂਰ ਕੀ ਦੂਰ ਕਰ ਦਿੱਤੀ ਸਰਦਾਰ ਸਾਹਿਬ ਹਮ ਲੋਕ ਨੇ ਹਮ ਆਪਕੋ ਨਾ ਔਨ ਕੈਮਰਾ ਕਹਿ ਰਹੇ ਹਾਂ ਕਿ ਉਹ ਹਮਨੇ ਆਪਣੇ ਦਿਲ ਮੇਂ ਹੀ ਬਾਤ ਰੱਖੀ ਹੋਈ ਥੀ ਲੇਕਿਨ ਹਮ ਲੋਕ ਫਿਰ ਵੀ ਆਪਸੇ ਮਾਜ਼ਰਤ ਕਰਤੇ ਹੈ ਠੀਕ ਹੈ ਜੀ ਭਾਜੀ ਬਾਤ ਨਾ ਦੇਖੇ ਵੋ ਭਾਈ ਹੈ ਨਾ ਸਲਮਾਨ ਭਾਈ ਉਹਨਾਂ ਨੇ ਆਪਕੇ ਇੱਕ ਬਾਤ ਕੀ ਨਾ ਆਪ ਉਸਕੋ ਨਾ ਨੈਗੇਟਿਵ ਸਾਈਡ ਪੇ ਲੈ ਗਏ ਦੇਖੋ ਨਹੀਂ ਵੋ ਸਹੀ ਕਹਤੇ ਹੈ ਬੜੇ ਕਭੀ ਬੇ ਬਾਤ ਇਹ ਵੋ ਬੰਦੇ ਹੈ ਇਹ ਵੋ ਦੇਖੇ ਮੇਰੀ ਬਾਤ ਸੁਨੋ ਆਪ ਨੇ ਆਪਕੇ ਦੇਨੇ ਮੇਂ ਉਨਕੋ ਫਾਇਦਾ ਕੋਈ ਨਹੀਂ ਹੈ ਠੀਕ ਹੈ ਨਾ ਉਹ ਉਨਕਾ ਕਿਸੇ ਜਗ੍ਹਾ ਸੇ ਵੀ ਕੋਈ ਫਾਇਦਾ ਨਹੀਂ ਹੈ ਸਿਰਫ ਇਹ ਹੁੰਦਾ ਕਿ ਇੱਕ ਬੰਦੇ ਕੇ ਦਿਲ ਮੇਂ ਥੋੜੀ ਸੀ ਬਾਤ ਹੀ ਆਤੀ ਹੈ ਪਤਾ ਯਾਰ ਹੋ ਸਕਦਾ ਯਾਰ ਇਹ ਬੰਦੇ ਕੋ ਵੀ ਕੋਈ ਗਾਈਡ ਕਰਨੇ ਵਾਲਾ ਨਹੀਂ ਹੈ ਚਲੋ ਉਹਨਾਂ ਨੇ ਆਪਣਾ ਇੱਕ ਫਰਜ਼ ਅਦਾ ਕਰ ਦਿਆ ਕਿ ਭਾਈ ਜੋ ਹੈ ਨਾ ਆਤੀ ਭਾਈ ਤੂੰ ਉਨੀ ਦੂਰ ਯਾਰ ਇਹ ਉਹਨਾਂ ਨੇ ਮਾਫੀ ਵਾਲੀ ਗੱਲ ਕੀਤੀ ਨਾ ਉਹਨਾਂ ਦੀ ਬਾਤ ਲੱਗੀ ਹੈ ਇਹ ਸਾਡੇ ਉਸਤਾਦਾਂ ਨੇ ਵੀ ਸਾਨੂੰ ਗੱਲ ਕਹੀ ਹੈ ਉਸਤਾਦ ਜੀ ਸਾਡੇ ਉਸਤਾਦਾਂ ਨੇ ਵੀ ਇਹ ਗੱਲ ਸਾਨੂੰ ਕਹੀ ਸੀ ਯਾਰ ਤੇਰਾ ਨਹੀਂ ਬਣਦਾ ਮੈਂ ਕਿਹਾ ਯਾਰ ਦੇਖ ਅਸੀਂ ਸ਼ੋਅ ਕਰਨਾ ਹੈ ਨਾ ਛੋਟੇ ਸੇ ਲੈਵਲ ਪੇ ਠੀਕ ਹੈ ਨਾ ਅਬ ਮੈਂ ਅਗਰ ਛੋਟਾ ਸਾ ਬਾਕਸਰ ਹੂੰ ਮੈਂ ਕਹੂੰ ਜੇ ਮੈਂ ਉੱਠ ਕੇ ਨਾ ਮਾਈਕ ਟਾਇਸਨ ਕੇ ਸਾਥ ਮੁਕਾਬਲਾ ਕਰ ਲੇਤਾ ਤੋ ਮੈਂ ਉਸ ਵਕਤ ਠੀਕ ਹੈ ਨਾ ਤੋ ਮੈਂ ਐਸੇ ਕਰ ਲੇਤਾ ਭਾਈ ਬਾਤ ਪਤਾ ਕਿ ਮੁਝੇ ਖੁਦ ਦੇਖਣ ਜਾਈਏ ਕਿ ਮੈਂ ਇਸ ਲੈਵਲ ਤੱਕ ਪਹੁੰਚ ਸਕਦਾ ਹੂੰ ਕਿ ਨਹੀਂ ਪਹੁੰਚ ਸਕਦਾ ਯੇ ਅਭੀ ਆਪ ਸਮਝੇ ਕਿ ਆਪ ਛੋਟੇ ਲੈਵਲ ਪੇ ਆ
آپ میں نہیں کہہ رہا کہ مقابلے ہاں اس کے لیے آپ کو کافی سارا جو وقت ہے وہ محنت کرنی پڑے گی۔ میں نے گل سنا استاد جی اسی گل بالکل ٹھیک ہے 50 سے میں نمبر دوں اب آپ کو اس کا اسی پیسے کا۔ اچھا اس کے بعد بات دوستو یہ ہوئی ہے ان کی بات بالکل ٹھیک ہے یہ بات صحیح بول رہے ہیں کہ اگلے فائٹر کو دیکھنا چاہیے یار کہ وہ کہاں پہ کھڑا ہے آپ کہاں پہ کھڑے ہیں۔ لیکن میں میرے استاد بھی یہی بات کہتے ہیں یہ جتنے بیٹھے شاید یہ بھی سب یہ بات میں نے شروع سٹارٹ میں آپ کو لیکن میری سوچ نا آپ لوگوں سے ڈفرینٹ ہے۔ میں یہ بات سمجھتا ہوں اگر آپ نے کسی مقام کو حاصل کرنا ہے نا آپ ایک اچھے کھلاڑی سے شو کریں تو آپ کو پتا لگے گا آپ نے اس میں کتنا گیا۔ وہ میری بات سنو وہ آپ یہ نہیں نا آپ نیچے سے ایک دم اوپر جمپ لینا مارو آہستہ آہستہ اوپر جاؤ نا مجھے پتا چل گیا نا اب دیکھیں میں نے ان کے ساتھ شو کیا ہے ہار جیت ہو گئی ہے مجھے بات تو سنو پتا لگ گیا انا کو جتنا ہے کبوتر شام پہن کے جیتیں گے اب آپ نے بندہ سے یہی میں چوز کر لیا میں ناصر ٹھیک ہے نا کوئی ناصر تھوڑا سا ناصر پتا چل گیا وہ تو اوئے کٹے کبوتر نے جیت گیا کٹے کبوتر نے میں نہیں کہتا ناصر نے بھی نہیں کہندا کہ سب نیچے گیا اللہ اللہ نو بھی عزت دے سانو بھی دے پر میں یہ سوچا ہے کہ یہ بندہ کتنے تک اڑا سکتا ہے یہ بندہ کی کر سکتا ہے اسی یہ سبق لیا ہے یہ ساری بازیاں اڑا کے نا دوستوں سے سبق لیا ہے سبق جہاں سانو ملنا سی وہ مل گیا ہے ہوں اگوں اِسی یہ کوشش کریں گے جب اصل شو کریں گے سانو پتا ہے کہ شانی بھائی نے بازیاں اڑانیاں نے شام کو کبوتر بانے نے ساجد بھائی نے اڑانیاں شام کو بانے نے ناصر بھائی نے بھی ان کو پکا کیا جناب میں آپ کو بتا دوں ٹھیک ہے نا وہ کہہ رہے تھے کہ میں بھی یہ یار ناصر جہاں ہے نا یقین مانو ایک تو پرانا کبوتر باز ہاں جی ٹھیک ہے پہلی گل اندر کول ہوں تو چلو میں پٹیاں پٹے سی انہوں ڈالے بچے لولے میں ادھے گھنٹے بہ گئے ڈنڈا ٹوم دینا مینو ایسا پتا ٹف ٹائم رکھنا تین بجے بہن ایک بندے ٹارگٹ کرو جا لیول ٹارگٹ کرو کہ تھلے ساری مچھلیاں مچھلیاں آپ ہی آ جائیں گی۔ اچھا یار سردار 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 آخری گل کرنے تیرنا پیچھے میرا برا بیٹھا ہے بلا استاد جی آخری گل تیرنا کرنے ہیں سیدھا جا بندہ وہ میرے ورگا سیدھا یار ہے یار گل تو سن لو یار یار سردار تیرے کا آخری سردار آخری گل تیرے کو اگے ہو کے بہ سردار میں ایک گل دس پنڈی آنا تیرے سبسکرائبر کنے سن تے کنے ودے نہیں ساڈے تے کوئی بھی نہیں ودے اچھا کوئی اتھے ڈھے سی کوئی 2-400 ود گئے ہوئی ہیں جی نا وہ کٹ ہی ودے نے اگر تیرے ودے ہوتے اللہ نے کٹا یار کٹا لے یار تو میرے یوٹیوب لا کیا کر میں تے نہیں یوٹیوب کر دے یار عجیب بندہ یار میں جیتاں گا میں ریکارڈ کہنا وا
ਕਬੂਤਰ ਸ਼ਾਮ ਨੂੰ ਬਾਬਾ ਕੀ ਐਸਾ ਡੰਡਾ ਡੰਡਾ ਚਾੜਦੇ ਉਹਨਾਂ ਨੂੰ ਡੰਡਾ ਨਹੀਂ ਕਬੂਤਰ ਹੀ ਅੱਛੇ ਹੋਣੇ ਚਾਹੀਦੇ ਨੇ ਬੇਚਾਰੇ ਨਾਲ ਜ਼ੁਲਮ ਤੇ ਮੁੜ ਕੇ ਆਪ ਬੰਦਾ ਬਿਮਾਰ ਹੋਇਆ ਹੁੰਦਾ ਅਸੀਂ ਬਾਲਾ ਪੀੜ ਦੇ ਗੋਰ ਰਹਿੰਦੇ ਬਾਅਦ ਖੱਬੀ ਸਾਈਡ ਹੀ ਲੱਗੀ ਜਾਂਦੀ ਸਹੀ ਗੱਲ ਨਹੀਂ ਕਰਨਾ ਸਾਨੂੰ ਕੀ ਲੋੜ ਬਾਬਾ ਕਹਿੰਦਾ ਉਂਝ ਤੁਹਾਨੂੰ ਲੈ ਦਿੰਦਾ ਮੈਂ ਸਰਦਾਰ ਆਪਣੇ ਚੈਨਲ ਦੇ ਵਿੱਚ ਨਾ ਦੱਸ ਦਾ ਕੇ ਤੈਨੂੰ ਕੋਈ ਫਾਇਦਾ ਹੋਏ ਯਾਰ ਸਰਦਾਰ ਪਿਜਨ ਹੈਗਾ ਜੀ ਸਰਦਾਰ ਪਿਜਨ ਨਹੀਂ ਆ ਯਾਰ ਨਹੀਂ ਯਾਰ ਇਹ ਬੰਦਾ ਬੜੇ ਖਿਲਾਫ ਕਲਾਕਾਰ ਕੀ ਲੈਣੇ ਸਾਡੇ ਕੋਲ ਯਾਰ ਔਰ ਬਾਜ਼ੀਆਂ ਵੀ ਜਿੱਤ ਗਏ ਕੀ ਲੈਣਾ ਗੱਲ ਪਤਾ ਕੀ ਜਿੰਨੇ ਵੀ ਯੂਟਿਊਬਰ ਹੈਗੇ ਨਾ ਅਸੀਂ ਕੋਈ ਜ਼ਿਆਦਾ ਸੱਸੀ ਛੋੜਾ ਦਾ ਹਾਸਲ ਕਰਨ ਲਈ ਇਹਨੇ ਇੱਕ ਦੂਜੇ ਨੂੰ ਗੰਦਾ ਵੀ ਬੜਾ ਠੀਕ ਹੈ ਮੈਂ ਦੱਸਣ ਲੱਗਾ ਜਿੰਨੀ ਵੀ ਬਾਜ਼ੀਆਂ ਲੱਗੀਆਂ ਪਿੱਛੇ ਯੂਟਿਊਬ ਖਲੋਤਾ ਅਜੇ ਲੱਭ ਲਓ ਜਿੰਨੀਆਂ ਤੁਹਾਡੀਆਂ ਬਾਜ਼ੀਆਂ ਲੱਗੀਆਂ ਅਜੇ ਕਿਤੇ ਨਾ ਕਿਤੇ ਯੂਟਿਊਬ ਖਲੋਤਾ ਅਜੇ ਆਪਣੇ ਆਪ ਕੋਸ਼ਿਸ਼ ਕਰੋ ਆਪਣੇ ਆਪ ਨੂੰ ਏਡਾ ਜੋਗਾ ਬਣਾ ਲਓ ਕਿੰਨੀ ਦੇਰ ਤੁਸੀਂ ਮੇਰੀ ਬਣਾਓ ਕਿੰਨੀ ਦੇਰ ਸਾਜਦ ਦੀ ਬਣਾਓਗੇ ਕਿੰਨੀ ਦੇਰ ਸਾਦ ਦੀ ਬਣਾਓਗੇ ਕਿੰਨੀ ਦੇਰ ਫਿਆਜ਼ ਭਾਈ ਦੀ ਬਣਾਓਗੇ ਆਪਣੇ ਨੂੰ ਏਡਾ ਜੋਗਾ ਕਰੋ ਹਜ਼ਾਰ ਬੰਦਾ ਤੁਹਾਨੂੰ ਦੇਖ ਲਿਆ ਹੀ ਬੜਾ ਜੇ ਅਸੀਂ ਛੋੜਾ ਹਾਸਲ ਕਰੀਏ ਜਿਹੜਾ ਯੂਟਿਊਬ ਤੋਂ ਸਭ ਨਾਲੋਂ ਫਰੈਂਡ ਦਾ ਬੰਦਾ ਅਸੀਂ ਉਹਦੀ ਤਸਵੀਰ ਚੁੱਕ ਕੇ ਲਾ ਦਿੰਦੇ ਹਾਂ ਮੇਰੀ ਗੱਲ ਸੁਣੋ ਗੱਲ ਤੇ ਸੁਣ ਲਓ ਸਾਡੀ ਸੁਣ ਲਓ ਜਿਹੜੀ ਪਾਇਦਾਰ ਔਰ ਹੱਕ ਸੱਚ ਦੀ ਗੱਲ ਹੋਈ ਲੇਕਿਨ ਸਰਦਾਰ ਨੂੰ ਅਸੀਂ ਸਲੂਟ ਕਰਾਂਗੇ ਯਾਰ ਬੜੀ ਗੱਲ ਹੈ ਯਾਰ ਇੱਕ ਬੱਚਾ ਛੋਟਾ ਜਿਹਾ ਹੋ ਕੇ ਤੇ ਬੜਾ ਉਹਨੇ ਕਿੰਨੇ ਬੇਟੇ ਮਾਸ਼ਾਅੱਲਾ ਬੇਟੀਆਂ ਬੇਟੇ ਯਾਰ ਨਹੀਂ ਇਹੋ ਜਿਹੀਆਂ ਗੱਲਾਂ ਅੱਛਾ ਨਹੀਂ ਕਰੇ ਦੋਸਤੋ ਠੀਕ ਹੈ ਜੀ ਅੱਲਾ ਸੋਹਣੇ ਦਿਵਾਲੇ